हाँ जी, सत श्री अकाल बच्चों सारे नूं। ते अज दी क्लास दे विच बहुत ही इंपॉर्टेंट लैक्चर आपां अपलोड करन जा रहे हैं। थंबनेल विच तुसीं देख ही लिया होगा, वर्ल्ड वॉर एक ऐसा टॉपिक है जिन्हों आपां मतलब फॉर एग्जाम्पल 10-15 मिनटां दे विच भी समेट सकते हैं, बट आप ऐसा नहीं करांगे बिकॉज तुहानूं हुण तक तां पता लग ही गया होगा। ये अपनी फिलोसफी यह हुंदी है कि बच्चों नूं आपां कल्ले फैक्ट्स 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 लिए परटाउणे, आपां तुहानूं कल्ला पागल नहीं बनाउणा भी इन्ने फैक्ट्स याद करने हैं, आपां कंसैप्ट बिल्डिंग ते भी काम करना है। तो आप लास्ट एक महीने तो आप देखिए आप कोर्सेस दे हिस्ट्री से आप कि तकड़ा कंसैप्ट बिल्डिंग का काम किया है, चाहे एंशंट है चाहे मडीवल है चाहे मॉडर्न है। हम इसे तरीके वर्ल्ड हिस्ट्री का वर्ल्ड वॉर वन आप अपलोड करा, मैं फिर कह रहा बहुत ही डिटेल करा। तो मैं यही पक्का पता है कि सैशन बहुत इंजॉय करोगे, सो मन ला के पूरी क्लास में अटेंड करना है। कोई डाउट है कोई प्रॉब्लम है नीचे कमेंट सैक्शन बच्चे तुम पूछ भी सकते हो, ठीक है ना। सो नैक्सट टॉपिक फिर आप जल्दी ही अपलोड कर देवे। सो ये अपनी स्पैशल सीरीज है, ये तो डिमांड की आप टॉपिक्स कर रहे हैं। नैक्सट आप बहुत ही जल्द विटामिन डिजीज या एक कल बच्चे ने एक कमेंट होर भी किया एक्ट वगैरह कह रहे बच्चे, वैसे एक्ट वगैरह सारे आप कोर्सिस बहुत वधिया तरीके पढ़े है। पॉलिटी दियां लास्ट चार क्लासा देखियो, ठीक है ना। पॉलिटी दियां लास्ट चार क्लासा अपन सारिया एक्ट ही बनिया हुई हैं, रेगुलेटिंग एक्ट 1773 तो लैके 1947 तक कला कला एक्ट बहुत ही वधिया तरीके पढ़िया। सो इतने आप फिलहाल वो टॉपिक ही देख रहे हैं एक बार जिन्हों का पहला आप कदे कोई अपना वास्ता नहीं या अपना टच नहीं। हाँ वर्ल्ड वॉर बहुत बच्चों ने पढ़ा भी होगा, वक् वक् सिलेबस के अकॉर्डिंग भी मैनशन भी किया होंगे, बट इन्ना कदम डिटेल च नहीं पढ़िया होना जिन्ना कुछ उन्होंने अच्छ सीखने को मिलना है। अगे पढ़ा देंगे वर्ल्ड वॉर, ठीक है भी सर्बिया के मतलब बंदे ने ऑस्ट्रिया के राजे को मारता, वर्ल्ड वॉर चल पाया, ए थोड़ी वर्ल्ड वॉर चल पा रात रात। वर्ल्ड वॉर की कहानी आप 50 साल पहला स्टार्ट करा, हालात माहौल बनावे, एक नंबर माहौल बन जाना है जिमें जिमें क्लास लाने जाओगे, ठीक है ना। बाकी हमेशा ही तरह से मैं दसना चाहना भी आ बच्चों अपनी ऐप है जो तुम प्ले स्टोर से जाके डाउनलोड करनी है, जिथे तुम अपनी इंस्टीट्यूट का फुल कोर्स एक्सैस कर सकते हो। ऐप का नाम अपना है जी रुपिंदर सिद्धू अकैडमी ऐप, रुपिंदर सिद्धू अकैडमी ऐप। हुण आने वाले जो भी 25,000 वैकेंसियां हैं जो भी क्लैरिकल लैवल का पेपर है चाहे पंजाब स्टेट कोऑपरेटिव बैंक का एग्जाम है, इस सारे पेपर के लिए एकमात्र कोर्स तुम ज्वाइन जल्द तो जल्द करके आपकी तैयारी बच्चों स्टार्ट कर लियो, ठीक है ना। ये एक कंप्लीट पैकेज है, बार बार पूछने की लड़ नहीं कि सर कला जीके है मैथ है रीजनिंग है कंप्यूटर है इंग्लिश है, एक ऐसा कंप्लीट पैकेज है जिन्हों लैन तो बाद कंप्लीट तौर पर तैयार होवोगे पेपर नूं क्रैक करने वास्ते। जस्ट विद इन 1 वीक कॉन्फिडेंस पूरा थोड़ा बूस्टअप हो जाना है, तैयारी पूरी ट्रैक पर आ जानी है, ठीक है ना। सो ऐसा बैच है इन्हों अज की डेट के एनरोल करके आपका स्टार्ट कर सकते हो। चलो ठीक है, फिर इंजॉय करो फिर वर्ल्ड वॉर वन। हाँ जी, सत श्री अकाल बच्चों सारे नूं। ते अज दी क्लास दे विच वन ऑफ द ग्रेटेस्ट टॉपिक बच्चे आप स्टार्ट करन जा रहे हैं जिहदा टॉपिक दा नाम ही इन्ना खतरनाक है भी अं भी नहीं कह सकते कि बहुत ही प्यारा टॉपिक करन जा रहे हैं। तुसीं कहोगे भी प्यारा किहड़े पासों है, इहदे विच तां पता ही नहीं किन्ने लखां करोड़ां घर पट्टे गए, दुनिया तबाह हो चुकी है, समझ गए होंगे तुसीं। आपां अज बच्चों गल करनी है वर्ल्ड वॉर वन की गल करन जा रहे हैं। बहुत थावें तुसीं टॉपिक हो सकता पढ़िया होवे, बहुत थावें तुसीं रीड भी किया होवे, तां सानूं सडनली 5-7 मिनटां दे विच ही वर्ल्ड वॉर समझा दिता जांदा है वी भाई एक पासे आह पावरां सी एक पासे आह पावरां सी फलानी तरीके नूं चलिया उहदे मुक गया किने हमला किया सी वर्ल्ड वॉर चल पई नतीजा की निकलिया ते ट्रिटी किहड़ी साइन होई है करवाउण नूं तां आपां उह वी 10 मिनटां च ईजली निबेड़ सकदे हां। बट हुण तक तुहानूं मेरे कराउण दा पढ़ाउण दा तरीका पता लग गया होगा भी मैं कदे भी सोचा नहीं मैं टॉपिक फिनिश करा। मेरी ये काम हुंदा है मैं हर टॉपिक दे विच पूरी ताकत लावां, जो कुछ भी मतलब जिन्ने ज्ञान मैं हासिल करदा भी घट्टो घट सानूं उन्ना क तां मिले तां जो अपने दे विच कोई डिफरेंस ना रहे। सो वर्ल्ड वॉर वन नूं बहुत ही वधिया तरीके नाल फिर आपां स्टार्ट करन जा रहे हैं। वर्ल्ड वॉर वन पिछे असल च वर्ल्ड हिस्ट्री ज्यादा मैटर करती है, बट फिर भी मैं बैकग्राउंड तैयार करदा, सो बहुत ध्यान नाल बच्चों सुनना है। असल दे विच जदों इंडस्ट्रियल रेवोल्यूशन हिट करदा यूरोप दे विच तो जिहड़े सारे यूरोपियन कंट्रीज होंदे है खास करके सेंट्रल यूरोपियन कंट्रियां हो गईयां जां साउथ ईस्ट जां ब्रिटेन वगैरह जो मर्जी जिथे इंडस्ट्रियल रेवोल्यूशन की होंद हुई है आ इंडस्ट्रियल रेवोल्यूशन तो सारे मुल्क पूरे खिल उठे वाओ बन गई गल। बट चक्कर किथे पैंदा इंडस्ट्रियल इंडस्ट्रीज इंडस्ट्रीज नूं बच्चों चलाउण दे लई की चाहीदा कच्चा माल चाहीदा रॉ मटीरियल चाहीदा।
ਸੋ ਇਹ ਸਾਰੀਆਂ ਯੂਰੋਪੀਅਨ ਪਾਵਰਾਂ ਦਾ ਧਿਆਨ ਜਾਂਦਾ ਹੈ, ਰਿਸੋਰਸਿਸ ਵੀ ਆਪਾਂ ਕਿੱਥੋਂ ਲਿਆਈਏ, ਲੇਬਰ ਆਪਾਂ ਕਿੱਥੋਂ ਲਿਆਈਏ, ਜਿਹਨੂੰ ਲੈ ਕੇ ਫਿਰ ਇਹ ਸਾਰੀ ਦੁਨੀਆ ਦੇ ਵਿੱਚ ਪੈਰ ਪਸਾਰਨਗੇ, ਸਾਰੀ ਦੁਨੀਆ ਦੀ ਵਿੱਚ ਅੱਕ ਧਰਨਗੇ ਪਹਿਲਾਂ ਇਹ ਅਫਰੀਕਾ ਕੰਟੀਨੈਂਟ ਦੇ, ਬਿਕੋਜ਼ ਅਫਰੀਕਾ ਭੰਡਾਰ ਮੰਨਿਆ ਗਿਆ ਰਿਸੋਰਸਿਸ ਦਾ ਤੇ ਲੇਬਰ ਦਾ। ਸੋ ਯੂਰੋਪੀਅਨ ਸ਼ਕਤੀਆਂ ਦੇ ਵਿੱਚ ਇੱਕ ਕੰਪੀਟੀਸ਼ਨ ਸਟਾਰਟ ਹੋ ਗਿਆ ਟੂ ਬਿਕਮ ਦ ਗਲੋਬਲ ਸੁਪਰ ਪਾਵਰ। ਇਕੱਲੀ ਪਾਵਰ ਨਹੀਂ, ਗਲੋਬਲ ਸੁਪਰ ਪਾਵਰ। ਬ੍ਰਿਟੇਨ ਆਲਰੇਡੀ ਹੈਗਾ, ਬਟ ਉਹਨੂੰ ਟੱਕਰ ਦੇਣ ਦੇ ਲਈ ਜਰਮਨੀ ਜ਼ਬਰਦਸਤ ਤਰੀਕੇ ਨਾਲ ਬੱਚੋ ਗਰੋ ਕਰਨ ਲੱਗ ਗਿਆ। ਜਰਮਨੀ ਇੰਡਸਟਰੀਅਲ ਦੇ ਮਾਮਲੇ ਦੇ ਵਿੱਚ ਜਰਮਨ ਪ੍ਰੋਡਕਟ ਤੁਸੀਂ ਆਮ ਲਾਈਫ 'ਚ ਅੱਜ ਵੀ ਸੁਣੇ ਹੋਣਗੇ ਬਹੁਤ ਹਿੱਟ ਨੇ। ਸੋ ਜ਼ਬਰਦਸਤ ਟੱਕਰ ਦੇਣ ਲੱਗ ਗਿਆ। ਸੋ ਸੈਂਟਰਲ ਯੂਰਪ, ਵੈਸਟ, ਈਸਟ, ਉੱਧਰ ਆਪਣਾ US, ਕੈਨੇਡਾ, ਇਹਨਾਂ ਸਾਰਿਆਂ ਮੁਲਕਾਂ ਦੇ ਤੱਕ ਯੂਰੋਪੀਅਨ ਕੰਟਰੀਜ਼ ਨੇ ਹੁਣ ਆਪਦੇ ਪੈਰ ਪਸਾਰਨੇ ਸਟਾਰਟ ਕਰਨੇ ਹੈ ਕਿ ਅਫਰੀਕਾ ਨੂੰ ਸਾਰੇ ਨੂੰ ਦੇਖਦੇ ਦੇਖਦੇ ਬੰਦੇ ਗੁਲਾਮ ਬਣਾ ਲੈਣਗੇ, ਆਪਦੀਆਂ ਕਲੋਨੀਆਂ ਸਟੈਬਲਿਸ਼ ਕਰ ਲੈਣਗੇ। ਕਿਉਂ? ਰਿਸੋਰਸਿਸ ਦੇ ਲਈ, ਕਾਰੋਬਾਰ ਕਰਨਾ, ਕਾਰੋਬਾਰ ਕਰਨਾ ਪਾਣੀ ਰਾਹੀਂ, ਸੋ ਟ੍ਰੇਡਿੰਗ ਪੋਸਟਾਂ ਦੇ ਲਈ। ਵੈਸੇ ਮੈਂ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਵੀ ਲੈਕਚਰ ਲਾਉਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਜਿਵੇਂ ਪਿੱਛੇ ਆਪਾਂ ਜੋ ਟੋਪਿਕ ਪੜ੍ਹਿਆ ਕਿਸ ਸੈਂਸ ਨਾਲ ਪੜ੍ਹਿਆ, ਉੱਥੇ ਆਪਾਂ ਜਦੋਂ ਏਨਸ਼ੀਅੰਟ ਦੀ ਗੱਲ ਕਰਦੇ ਹੁੰਦੇ ਹਾਂ ਪੋਰਟ ਸਿਟੀ ਦੀ ਇੰਪੋਰਟੈਂਸ ਆਪਾਂ ਦੇਖਦੇ ਹੁੰਦੇ ਹਾਂ ਵੀ ਕਿਵੇਂ ਗੁਜਰਾਤ ਅਤੇ ਬੰਗਾਲ ਨੂੰ ਆਪਣੇ ਰਾਜ ਭੱਜ ਕੇ ਪੈਂਦੇ ਸੀ, ਬਿਕੋਜ਼ ਟ੍ਰੇਡਿੰਗ ਪੋਸਟਾਂ ਹੋਣਗੀਆਂ, ਉਹਦੇ ਕਬਜ਼ਾ ਹੋਣਾ ਜ਼ਰੂਰੀ ਹੈ। ਸੋ ਵਰਲਡ ਲੈਵਲ 'ਤੇ ਵੀ ਆਏ ਬਹੁਤ ਟ੍ਰੇਡਿੰਗ ਪੋਸਟਾਂ ਹੋਣਗੀਆਂ ਜਿਹਨੂੰ ਲੈ ਕੇ ਇਹਨਾਂ ਦੇ ਵਿੱਚ ਜ਼ਬਰਦਸਤ ਮੁਕਾਬਲਾ ਹੋਊਗਾ। ਸੋ ਮਾੜਾ ਹੁਣ ਆਪਾਂ ਬੈਕਗਰਾਉਂਡ ਤਾਂ ਇੰਨਾ ਤਿਆਰ ਹਜੇ ਨਹੀਂ ਹੋਇਆ ਮੈਨੂੰ ਪਤਾ, ਬਟ ਕਰਦੇ ਹਾਂ ਬਾਏ ਸਲਾਈਡ ਕਰਦੇ ਹਾਂ, ਕਿਉਂਕਿ ਵਰਲਡ ਵਾਰ ਤੋਂ ਐਂ ਤਾਂ ਹੈ ਨਹੀਂ ਵੀ ਇਹ ਰਾਤੇ ਰਾਤ ਹੀ ਸਟਾਰਟ ਹੋ ਗਿਆ ਵੀ ਜਾਂ ਕਿਸੇ ਨੇ ਤੁਰ ਜਾਂਦੇ ਗਲੀ 'ਚ ਲਫੇੜਾ ਮਾਰਿਆ ਡਾਂਗਾਂ ਚੱਲ ਪਈਆਂ। ਇਹ ਘੱਟੋ ਘੱਟ 40-50 ਸਾਲਾਂ ਤੋਂ ਉੱਥੇ, ਮਤਲਬ ਆਪਾਂ ਕਹਿ ਦਈਏ ਵੀ ਲੋਕਾਂ ਦਾ ਪ੍ਰੈਸ਼ਰ ਵਧੀ ਜਾਂਦਾ, ਬਲੱਡ ਵਧੀ ਜਾਂਦਾ, 40-50 ਸਾਲਾਂ ਦੀ ਪੜਾਸ ਹੈ ਜਿਹੜੀ ਫਿਰ 1914 ਦੇ ਵਿੱਚ ਬੋਂਬਿੰਗ ਦੇ ਨਾਲ ਹੌਲੇ ਹੋਣਗੇ ਵੀ ਅੱਜ ਗੱਲ ਬਣੀ ਹੈ। ਸੋ 40-50 ਸਾਲਾਂ ਤੋਂ ਇਹ ਪ੍ਰੈਸ਼ਰ ਜਿਹੜਾ ਬਣਦਾ ਰਿਹਾ ਵਰਲਡ ਵਾਰ ਤਾਂ ਕਿਤੇ ਜਾ ਕੇ ਹੋਈ ਹੈ। ਸੋ ਅੱਜ ਆਪਾਂ ਵਰਲਡ ਵਾਰ ਦੇ ਕਾਰਨ ਸਮਝਣੇ ਹੈ। ਹਾਂ, ਸਮਝਣੇ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਹੈ, ਕਿਸ ਦਾ ਕਾਰਨ ਹੁੰਦੇ ਹੈ, ਜਿਵੇਂ ਕਹਿ ਦਈਏ ਆਪਾਂ ਵੀ ਇੰਸਟੈਂਟ ਕਾਰਨ ਹੋ ਗਏ ਵੀ ਜਿਹੜਾ ਜੀ ਆਪਾਂ ਕਹਿ ਦਈਏ ਵੀ ਘਟਨਾ ਵਾਪਰ ਗਈ ਨਾਲ ਦੀ ਨਾਲ ਵਾਰ ਚੱਲ ਪਈ, ਇੱਕ ਤਾਂ ਉਹ ਕਾਰਨ ਹੁੰਦੇ ਹੈ, ਇੱਕ ਪਿਛਲੇ 40-50 ਸਾਲਾਂ ਤੋਂ ਇਹ ਲੱਗੀ ਜਾਂਦਾ ਵੀ ਇਹ ਇੱਕ ਦਿਨ ਪੜਾਕਾ ਪਿਆ ਲੈ, ਉਹ ਵੀ ਆਪਾਂ ਦੇਖਾਂਗੇ। ਪਹਿਲੀ ਗੱਲ ਤਾਂ ਵਰਲਡ ਵਾਰ ਨੂੰ ਬੱਚੋ ਆਪਾਂ ਕਿਸ ਨਾਮ ਦੇ ਨਾਲ ਜਾਣਦੇ ਹਾਂ, ਗ੍ਰੇਟ ਵਾਰ ਅਤੇ ਗਲੋਬਲ ਵਾਰ, ਇਹ ਚੀਜ਼ ਆਪਾਂ ਯਾਦ ਰੱਖਣੀ ਹੈ, ਗ੍ਰੇਟ ਵਾਰ ਅਤੇ ਗਲੋਬਲ ਵਾਰ ਕਹਿੰਦੇ ਹੈ। ਬਿਕੋਜ਼ ਵਰਲਡ ਵਾਰ 1, ਇਹ ਹੁਣ ਆਪਾਂ ਨੂੰ ਕੀ ਪਤਾ ਵੀ ਗਾਂਹ 2 ਵੀ ਹੋਣੀ ਸੀ, ਜਦੋਂ ਵਰਲਡ ਵਾਰ 2 ਹੋਈ ਹੈ ਉਹਦੇ ਨੂੰ 1 ਕਹਿਣ ਲੱਗੇ ਹੈ। ਸੋ ਉਦੋਂ ਪਹਿਲਾਂ ਤਾਂ ਇਹਨੂੰ ਗ੍ਰੇਟ ਵਾਰ ਅਤੇ ਗਲੋਬਲ ਵਾਰ ਹੀ ਕਹਿੰਦੇ ਸੀ, ਅਤੇ ਆਹ ਸਿੰਪਲ ਜਿਹਾ ਟਾਈਮ ਪੀਰੀਅਡ ਹੈ ਜੋ ਕਿ ਹਰ ਬੱਚੇ ਨੂੰ ਆਮ ਪੇਪਰਾਂ ਦੇ ਅਕੋਰਡਿੰਗ ਵੀ ਪਤਾ ਹੋਣਾ ਚਾਹੀਦਾ ਵੀ 28 ਜੁਲਾਈ 1914 ਨੂੰ ਵੀ ਕਿਹੜੇ ਮੁਲਕ ਨੇ ਅਟੈਕ ਕਰਕੇ ਵਰਲਡ ਵਾਰ ਦੀ ਸ਼ੁਰੂਆਤ ਕਰਤੀ। ਅੱਜ ਆਪਾਂ ਉੱਥੇ ਐਂਡ ਕਰਾਂਗੇ, ਸੋ ਜੁੜੇ ਰਹੋ ਸੈਸ਼ਨ ਦੇ ਐਂਡ ਤੱਕ। 11 ਨਵੰਬਰ 1918 ਤੱਕ ਇਹ ਵਰਲਡ ਵਾਰ ਚੱਲਿਆ। ਸੋ ਨਾਓ ਦ ਕੁਐਸਚਨ ਅਰਾਈਜ਼ ਹੁੰਦਾ ਇਹਨੂੰ ਵਰਲਡ ਵਾਰ ਕਿਉਂ ਕਹਿੰਦੇ ਹੈ? ਬਿਕੋਜ਼ ਮੈਂ ਸਟਾਰਟਿੰਗ 'ਚ ਕੀ ਕਿਹਾ ਵੀ ਯੂਰੋਪੀਅਨ ਸ਼ਕਤੀਆਂ 'ਚ ਮੁਕਾਬਲਾ ਹੈ। ਸੋ ਮੁਕਾਬਲਾ ਯੂਰੋਪੀਅਨ ਸ਼ਕਤੀਆਂ ਦਾ ਅਤੇ ਆਖੀਆ ਨਹੀਂ ਆ ਵਰਲਡ ਵਾਰ, ਅਸਲ 'ਚ ਤਾਂ ਰੌਲਾ 6 ਮੁਲਕਾਂ ਦਾ, ਬਟ ਦੇਖਦੀ ਦੇਖਦੇ ਅੱਗ 60 ਮੁਲਕਾਂ 'ਚ ਪਹੁੰਚ ਗਈ। ਦੁਨੀਆ ਦੇ ਪਤਾ ਹੀ ਨਹੀਂ ਸੈਂਕੜੇ ਮੁਲਕਾਂ ਦੀਆਂ ਫੌਜਾਂ, ਆਮ ਲੋਕ ਇਸ ਬੈਟਲ 'ਚ ਮਰਵਾ ਦਿੱਤੇ ਗਏ। ਸਾਰੀ ਦੁਨੀਆ ਦੀ ਇਕੋਨਮੀ ਭੰਬੜਾ ਭੂੰ ਕਰਤੀ ਇਸ ਵਰਲਡ ਵਾਰ ਨੇ, ਸਾਰਾ ਸਿਸਟਮ ਹਿੱਲ ਜਾਣਾ, ਤਾਂ ਵਰਲਡ ਵਾਰ ਕਹਿੰਦੇ ਹੈ। ਆਹ ਉਹ ਮਾਹੌਲ ਬਣਾਉਂਦੇ ਹੈ, ਕਿਉਂ? ਆਹ ਦੇਖੋ ਇਹ ਚੱਲੀ ਤਾਂ ਬੱਚੋ 14 ਦੇ ਵਿੱਚ ਹੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਗਨ ਵੀ ਯੂਰਪ ਦੇ ਵਿੱਚ ਹੀ ਹੋਈ ਹੈ, ਸਾਰਾ ਫਿਜ਼ੀਕਲ ਇੰਪੈਕਟ ਵੀ ਯੂਰਪ ਦੇ ਵਿੱਚ ਹੀ ਪੈਣਾ, ਬਟ ਸਾਰੀ ਦੁਨੀਆ ਲਪੇਟੇ ਦੇ ਵਿੱਚ ਲੈ ਲਈ, ਆਲਮੋਸਟ ਦਾ ਇੰਟਾਇਰ ਵਰਲਡ। ਬਾਕੀ ਆਪਾਂ ਨੂੰ ਤਾਂ ਸਮਝਣਾ ਸੌਖਾ ਹੈ, ਬਿਕੋਜ਼ ਇੰਡੀਆ 1914 ਦੇ ਵਿੱਚ ਗੁਲਾਮ ਮੁਲਕ ਹੈ, ਆਪਣਾ ਅੰਪਾਇਰ ਇੰਡੀਅਨ ਕਿਹਦੀ ਮੁੱਠੀ 'ਚ ਹੈ? ਬ੍ਰਿਟੇਨ। ਸੋ ਸਮਝ ਲਓ ਜਿੱਥੇ ਜਿੱਥੇ ਬ੍ਰਿਟੇਨ ਦਾ ਰਾਜ ਹੈ ਉਹ ਵੀ ਇਨਡਾਇਰੈਕਟਲੀ ਵਰਲਡ ਵਾਰ ਦਾ ਹਿੱਸਾ ਹੋ ਗਏ। ਅੱਜ ਤੁਹਾਡੇ ਲਈ ਥੋੜ੍ਹਾ ਮੈਂ ਮੈਪ ਵਰਕ ਵੀ ਲੈ ਕੇ ਆਇਆ, ਮੈਨੂੰ ਤਾਂ ਸਮਝਾਉਣਾ ਸੌਖਾ ਹੋ ਜੇ, ਬਿਕੋਜ਼ ਮੇਰੇ ਦਿਮਾਗ 'ਚ ਤਸਵੀਰਾਂ ਹੈਗੀਆਂ, ਬਟ ਤੁਹਾਡੇ ਵੀ ਬਣਾਉਣੀਆਂ ਨਾ ਆਪਾਂ, ਤਾਂ ਆਹ ਗ੍ਰਾਫ ਦੇਖੋ ਤੁਸੀਂ, ਆਹ ਚਾਰਟ ਦੇਖੋ। ਹਾਂ, ਚਾਰਟ ਤੁਹਾਨੂੰ ਸਮਝਾ ਦਿੰਦਾ ਮੈਂ, ਜਿਹੜਾ ਤਾਂ ਪਿੰਕ ਕਲਰ ਹੈ ਇਹ ਆਪਣਾ ਹੈਗਾ ਇੰਗਲੈਂਡ ਵਾਲੇ। ਹੁਣ ਆਪ ਦੇਖੋ ਆਹ ਪਿਆ ਯੂਕੇ, ਆਹ ਯੂਕੇ ਆਪ ਤਾਂ ਐਡਾ ਕੁ ਹੈ, ਤੁਹਾਨੂੰ ਮੈਪ ਵਧੀਆ ਸ਼ੋਅ ਹੋ ਰਿਹਾ ਨਾ? ਚੱਲ ਹਾਂ, ਵਧੀਆ ਸ਼ੋਅ ਹੋ ਰਿਹਾ, ਮੈਂ ਵੜ ਦਿੰਦਾ। ਆਹ ਯੂਕੇ, ਆਪ ਯੂਕੇ ਐਡਾ, ਸਾਰਾ ਕੈਨੇਡਾ ਯੂਕਾ ਦੇ ਅੰਡਰ ਹੈ, ਆਹ ਵੀ ਅਫਰੀਕਾ ਦੇ ਪਾਰਟ ਯੂਕੇ ਦੇ ਅੰਡਰ ਹੈ, ਸਾਰਾ ਸਾਊਥ ਅਫਰੀਕਾ, ਆਹ ਵੀ ਯੂ, ਤੁਸੀਂ ਦੇਖੋ ਵੀ ਕਿੱਡੇ ਤਕੜੀ ਪੋਜੀਸ਼ਨ 'ਤੇ ਪਿਆ। ਇੱਥੇ ਆਪਣਾ ਇਜਿਪਟ ਹੈ, ਆਹ ਆਪਣੀ ਮੈਡੀਟਰੇਨੀਅਨ ਸੀ ਹੈ, ਆਹ ਆਪਣੀ ਰੈੱਡ ਸੀ ਹੈ।
ਸੋ ਸਾਰਾ ਵਪਾਰ ਸਾਊਥ ਈਸਟ ਇੰਡੀਆ ਇੱਥੋਂ ਦੀ ਅੱਜ ਇੱਥੇ ਵੀ ਰਾਜ ਯੂਕੇ ਦਾ ਕਿਆ ਮਤਲਬ ਕਿੱਡੇ ਸਟ੍ਰੈਟੇਜਿਕ ਲੋਕੇਸ਼ਨ ਤੇ ਬੈਠੇ ਯੂਕੇ ਵਾਲੇ ਤਾਂ ਹੀ ਇਹ ਸੁਪਰ ਪਾਵਰ ਬਣ ਗਏ ਤਾਂ ਹੀ ਵਪਾਰ ਕੰਟਰੋਲ ਕਰਨ ਲੱਗ ਗਏ ਨਾ ਵੀ ਜਿੱਥੋਂ ਦੀ ਵਪਾਰ ਹੁੰਦਾ ਉੱਥੇ ਯੂਕੇ ਇੱਥੇ ਯੂਕੇ ਆ ਇੰਡੀਆ ਪਾਕਿਸਤਾਨ ਯੂਕੇ ਆਸਟ੍ਰੇਲੀਆ ਤੇ ਯੂਕੇ ਇੰਨੇ ਥਾਵਾਂ ਤੇ ਰਾਜ ਯੂਕੇ ਦਾ ਸੋ ਫਰਾਂਸ ਆਪਣਾ ਨੀਲਾ ਜਿਹਾ ਹੋ ਗਿਆ ਹੁਣ ਆਪ ਤਾਂ ਫਰਾਂਸ ਐਡਾ ਆ ਸਾਰਾ ਕਬਜ਼ਾ ਅਫਰੀਕਾ ਫਰਾਂਸ ਦੇ ਅੰਡਰ ਹੈ ਆਹ ਫਰਾਂਸ ਹੈ ਆਹ ਫਰਾਂਸ ਦੇ ਅੰਡਰ ਹੈ ਆਹ ਫਰਾਂਸ ਦੇ ਅੰਡਰ ਹੈ ਆਹ ਬਿੰਦੀ ਜੀ ਫਰਾਂਸ ਦੇ ਅੰਡਰ ਹੈ ਆਹੀ ਹਰਾ ਜਾ ਆਹ ਪੁਰਤਗਾਲ ਉਸਨੂੰ ਦੀਂਦਾ ਵੀ ਨਹੀਂ ਐਡਾ ਕੁ ਪੁਰਤਗਾਲ ਹੈ ਇਹ ਵੀ ਅਫਰੀਕਾ 'ਚ ਅੱਡੇ ਬਣਾਈ ਬੈਠਾ ਆਪਦੇ ਕਿਆ ਬਾਤਾਂ ਹੀ ਹੈ ਹੁਣ ਤੁਸੀਂ ਆਹ ਦੇਖ ਲਓ ਵੀ ਸਾਰੀ ਦੁਨੀਆ ਜਿੱਥੇ ਜਿੱਥੇ ਰੰਗ ਕਰਿਆ ਹੋਇਆ ਆਹ ਸਾਰੀ ਦੁਨੀਆ 'ਚ ਆਹ ਨੌਰਥ ਅਮੈਰੀਕਾ ਹੈ ਆਹ ਸਾਊਥ ਅਮੈਰੀਕਾ ਹੈ ਆਹ ਅਫਰੀਕਾ ਹੈ ਆਹ ਯੂਰਪ ਹੈ ਆਹ ਏਸ਼ੀਆ ਹੈ ਆਹ ਆਸਟ੍ਰੇਲੀਆ ਜਿੱਥੇ ਜਿੱਥੇ ਰੰਗ ਕਰਿਆ ਹੋਇਆ ਇੱਥੇ ਇੱਥੇ ਅੱਗ ਪਹੁੰਚ ਗਈ ਵਰਲਡ ਵਾਰ ਦੀ ਹੁਣ ਵਰਲਡ ਵਾਰ ਹੀ ਹੋ ਗਿਆ ਹੋਰ ਕੀ ਹੋ ਗਿਆ ਹੁਣ ਆਹ ਡਾਲੋ ਸਾਹਿਬ ਹੁਣ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਇਹਨਾਂ ਨੇ ਕਲੋਨੀਆਂ ਬਣਾ ਰੱਖੀਆਂ ਗੁਲਾਮ ਬਣਾ ਰੱਖੇ ਹੈ ਸੋ ਇੱਥੋਂ ਦੇ ਲੱਖਾਂ ਲੋਕ ਵਿੱਚੋਂ ਮਰਵਾ ਦੇਣਗੇ ਲੜਨਗੇ ਇਹ ਜਬ ਇਹਨਾਂ ਦਾ ਸੁਪਰ ਪਾਵਰ ਇਹਨਾਂ ਨੇ ਬਣਨਾ ਤੇ ਬਾਕੀ ਮੁਲਕਾਂ ਨੂੰ ਸੁਪਰ ਡਾਊਨ ਕਰ ਦੇਣਗੇ ਆਪ ਸੁਪਰ ਪਾਵਰ ਬਣ ਜਾਣਗੇ ਬਾਕੀ ਸੁਪਰ ਵੀਕ ਕਰਤੇ ਇਹਨਾਂ ਨੇ ਆਪ ਸੁਪਰ ਪਾਵਰ ਬਣਨ ਦੇ ਚੱਕਰ ਦੇ ਵਿੱਚ ਸੋ ਇਹ ਚੀਜ਼ ਆਪਾਂ ਯਾਦ ਰੱਖਣੀ ਹੈ ਹੁਣ ਆਪਾਂ ਪੜ੍ਹਨੇ ਆ ਰੀਜ਼ਨ ਉਹ ਖੜ ਜਾਓ ਆਹ ਪੁਆਇੰਟ ਆਪਾਂ ਦੇਖ ਲਈਏ ਤੇ ਕੁੱਲ ਮਿਲਾ ਕੇ ਇਸ ਵਰਲਡ ਵਾਰ ਨੇ ਸਾਰੀ ਦੁਨੀਆ ਦੀ ਜਿਹੜੀ ਅੰਟਾਇਰ ਵਰਲਡ ਦੀ ਇਕੋਨਮੀ ਹੈ ਉਹਦੀ ਰੀੜ ਦੀ ਹੱਡੀ ਤੋੜਤੀ ਉਦੋਂ ਬਿਮਾਰੀਆਂ ਫੈਲੀਆਂ ਅੰਤਾਂ ਦਾ ਨੁਕਸਾਨ ਹੋਇਆ ਕਲਚਰ ਸੱਭਿਆਚਾਰ ਬਿਲਡਿੰਗਾਂ ਬਿਲਡਿੰਗਾਂ ਬੰਬਿੰਗ ਅੰਨੇ ਵਾਹ ਬੰਬਿੰਗ ਹੋਈ ਹੈ ਅੰਨੇ ਵਾਹ ਅੱਜ ਹੁਣ ਕੋਈ ਵੈਸੇ ਆਪਾਂ ਆਮ ਘਰਾਂ 'ਚ ਬੈਠੇ ਕਹਿ ਦਿੰਦੇ ਹਾਂ ਵੀ ਲੜਾਈ ਲੱਭੋ ਦੇਖਾਂ ਜੇ ਉਹ ਲੋਕ ਲੜਾਈ ਲੱਭਣ ਤਿਆਰ ਹੀ ਬੈਠੇ ਹੁੰਦੇ ਹੈ ਬਟ ਲੜਾਈ ਦਾ ਅੰਜਾਮ ਹਰ ਦੋਨੇ ਮੁਲਕ ਨੂੰ ਭੁਗਤਣਾ ਪੈਂਦਾ ਹੁੰਦਾ ਕਦੇ ਵੀ ਐਨਾ ਮੰਨੋ ਵੀ ਆਪਾਂ ਤਕੜੇ ਹੈ ਆਪਾਂ ਬਲੇਟ ਦਾਂਗੇ ਉਹ ਨੁਕਸਾਨ ਤਾਂ ਮਾੜਾ ਵੀ ਕਰੂ ਚਾਹੇ ਆਪਣਾ 10% ਹੀ ਹੋ ਜੇ ਤਾਂ ਨੁਕਸਾਨ ਤਾਂ ਆਪਣਾ ਵੀ ਹੈ ਸੋ ਲੜਾਈ ਕਿਸੇ ਵੀ ਪੱਖੋਂ ਸਹੀ ਨਹੀਂ ਹੁੰਦੀ ਚਾਹੇ ਬੰਦਾ ਸਟਰੋਂਗ ਹੈ ਤੇ ਚਾਹੇ ਬੰਦਾ ਵੀਕ ਹੈ ਤੇ ਦੂਜੀ ਗੱਲ ਇਦੋਂ ਪਹਿਲਾਂ ਦੁਨੀਆਂ 'ਚ ਐਡੀ ਤਕੜੀ ਲੜਾਈ ਕਦੇ ਨਹੀਂ ਸੀ ਹੋਈ ਜਿਹਦੇ ਵਿੱਚ ਕਰੋੜ ਬੰਦਾ ਮਰ ਗਿਆ ਕਰੋੜ ਹਿਸਟਰੀ 'ਚ ਇਹੋ ਜਿਹੀ ਕਦੇ ਲੜਾਈ ਨਹੀਂ ਹੋਈ ਇਹਨੂੰ ਟੋਟਲ ਨੇਚਰ ਦੀ ਲੜਾਈ ਕਹਿੰਦੀ ਹੈ ਟੋਟਲ ਨੇਚਰ ਇੱਕ ਤਾਂ ਹੁੰਦੀ ਹੈ ਲਿਮਿਟਡ ਵਾਰ ਇੱਕ ਹੁੰਦੀ ਹੈ ਟੋਟਲ ਵਾਰ ਐਕਸਟੈਂਡ ਆਫ ਇਟਸ ਸਪਰੈਡ ਐਂਡ ਇਟਸ ਟੋਟਲ ਵਾਰ ਹੀ ਪਾ ਸਕਦੇ ਹਾਂ ਇੱਥੇ ਆਪਾਂ ਇੱਥੇ ਆ ਪੜ੍ਹੋ ਟੋਟਲ ਵਾਰ ਵੀ ਇੱਕ ਤਾਂ ਹੁੰਦੀ ਹੈ ਬੱਚੋ ਲਿਮਿਟਡ ਵਾਰ ਇੱਕ ਤਾਂ ਹੁੰਦੀ ਹੈ ਲਿਮਿਟਡ ਵਾਰ ਇੱਕ ਹੁੰਦੀ ਹੈ ਟੋਟਲ ਵਾਰ ਸੋ ਲਿਮਿਟਡ ਵਾਰ ਦਾ ਕੀ ਮਤਲਬ ਹੈ ਲਿਮਿਟਡ ਵਾਰ ਦਾ ਮਤਲਬ ਹੈ ਦੇਖ ਦੇਖ ਕੇ ਅਟੈਕ ਕਰਨਾ ਹੌਲੀ ਹੌਲੀ ਦੇਖਣਾ ਵੀ ਇਕੱਲੇ ਆਪਾਂ ਹੁਣ ਐਂ ਤਾਂ ਨਹੀਂ ਆਪਾਂ ਅਟੈਕ ਕਰਦੇ ਹਾਂ ਆਪਾਂ ਸ਼ਹਿਰ 'ਚ ਵੜ ਕੇ ਲੋਕ ਮਤਲਬ ਲੋਕਾਂ ਨੂੰ ਭੁੰਨਣ ਲੱਗ ਜਾਂਦੇ ਹਾਂ ਐਂ ਤਾਂ ਨਹੀਂ ਹੁੰਦਾ ਨਾ ਉਹ ਲਿਮਿਟਡ ਵਾਰ ਇਹ ਲਿਮਿਟਡ ਵਾਰ ਨਹੀਂ ਇਹ ਤਾਂ ਜਿਹੜਾ ਤੁਹਾਡੇ ਅੱਖਾਂ ਮੂਹਰੇ ਆਈ ਗਿਆ ਸ਼ਹਿਰਾਂ ਦੇ ਸ਼ਹਿਰ ਤਬਾਹ ਕਰਤੇ ਬੰਬਿੰਗ ਸਿਟੀਜ਼ ਵਰ ਡਿਸਟਰੋਇਡ ਈਚ ਐਂਡ ਐਵਰੀ ਡੇ ਬਾਈ ਬੰਬਿੰਗ ਆਹ ਲੈਣ ਬੋਲੀ ਜਾਂਦੀ ਹੈ ਐਡਾ ਬੱਚਾ ਬੰਦੇ ਬੁੜੀਆਂ ਬਜ਼ੁਰਗ ਕੋਈ ਇਸ ਨਹੀਂ ਬਖਸ਼ਿਆ ਐਂ ਭੁੰਨੀ ਤੁਰੀ ਗਈ ਹੈ ਵੱਡੀ ਤੁਰੀ ਗਈ ਹੈ ਐਡੀ ਤਬਾਹੀ ਮੱਚੀ ਆ ਬੱਚੋ ਤਾਂ ਇਹਨੂੰ ਕਹਿੰਦੇ ਆ ਫਸਟ ਵਰਲਡ ਵਾਰ ਸੋ ਦਮ ਸੀ ਇਸ ਬੈਟਲ ਦੇ ਵਿੱਚ ਉਹ ਦੇਖਾਂਗੇ ਆਪਾਂ ਵੀ ਕਿਵੇਂ ਕਿਵੇਂ ਰੀਜ਼ਨ ਵੱਧਦਾ ਗਿਆ ਹੁਣ ਪਹਿਲਾਂ ਆਪਾਂ ਰੀਜ਼ਨ ਪੜ੍ਹਨੇ ਹਾਂ ਸੋ ਵਰਲਡ ਵਾਰ 1 ਦੇ ਜਿਹੜੇ ਪਿਛਲੇ 30-40 ਸਾਲਾਂ ਦੇ ਵਿੱਚ ਕੰਮ ਭਖਦਾ ਸੀ ਨਾ ਭਖਦਾ ਭਖੀ ਗਿਆ ਤਾਂ ਫਿਰ 14 'ਚ ਜੰਗ ਸਟਾਰਟ ਹੋ ਗਈ ਸੋ ਇਹਦੇ ਮੇਨ ਰੀਜ਼ਨ ਕੀ ਹੈ ਇਹਦੇ ਮੇਨ ਰੀਜ਼ਨ ਹੈ ਮੇਨ ਇਹ 4 ਅੱਖਰ ਹੈ ਐਮ ਤੇ ਮਤਲਬ ਕੀ ਹੋਊਗਾ ਪੜ੍ਹਾਂਗੇ ਆਪਾਂ ਏ ਤੇ ਮਤਲਬ ਕੀ ਹੋਊਗਾ ਪੜ੍ਹਾਂਗੇ ਆਈ ਤੇ ਮਤਲਬ ਤੇ ਐਨ ਤੇ ਮਤਲਬ ਬਟ ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਪੁੱਠੇ ਆਪਾਂ ਦੇਖਾਂਗੇ ਐਨ ਸੋ ਐਨ ਤੇ ਆਪਣਾ ਕੀ ਆ ਗਿਆ ਨੈਸ਼ਨਲਿਜ਼ਮ ਦੇਸ਼ ਭਗਤੀ ਦੀ ਭਾਵਨਾ ਜਿਹੜੀ ਕਿ ਹਰ ਮੁਲਕ ਦੇ ਵਿੱਚ ਖਤਰਨਾਕ ਰੂਪ ਧਾਰਨ ਕਰਦੀ ਜਾਂਦੀ ਹੈ ਜਿਵੇਂ ਕਿ ਆਪਣੇ ਦੇਸ਼ 'ਚ ਵੀ ਕਹਿ ਦਿੰਦੇ ਹੈ ਵੀ ਹੁਣ ਸਰਕਾਰ ਤੋਂ ਲਾਇਸੈਂਸ ਲੈਣਾ ਪੈਂਦਾ ਸਰਟੀਫਿਕੇਟ ਲੈਣਾ ਪੈਂਦਾ ਦੇਸ਼ ਭਾਵਨਾ ਦਿਖਾਉਣ ਵਾਸਤੇ ਬਟ ਯੂਰਪ ਦੀ ਜੋ ਦੇਸ਼ ਭਾਵਨਾ ਸੀ ਬੱਚੋ ਇਹ ਬਹੁਤ ਹੀ ਖਤਰਨਾਕ ਰੂਪ ਧਾਰਨ ਕਰ ਗਈ ਸੀ ਜੋ ਅੰਮ੍ਰਿਤ ਤੁਸੀਂ ਹਿਸਾਬ ਲਓ ਵੀ ਯੂਰਪ ਦੇ ਵਿੱਚ ਤਾਂ ਮਤਲਬ ਉਸਨੂੰ ਸੁਣ ਕੇ ਹਾਸਾ ਆਊਗਾ ਕਹਿੰਦੇ ਵੀ ਇੱਕ ਜੋਗ੍ਰਾਫੀਕਲ ਏਰੀਆ ਦੇ ਵਿੱਚ ਸੇਮ ਕਲਚਰ ਸੇਮ ਲੈਂਗੁਏਜ ਸੇਮ ਉਹੀ ਰਹਿ ਸਕਦੇ ਹੈ ਉਹੀ ਰਾਸ਼ਟਰ ਬਣੂਗਾ ਕਹਿੰਦੇ ਜਿਵੇਂ ਪੁਰਤਗੀਜ਼ ਪੁਰਤਗਾਲ 'ਚ ਪੁਰਤਗੀਜ਼ ਰਹਿ ਸਕਦੇ ਹੈ ਸਪੈਨਿਸ਼ ਬੋਲਣ ਵਾਲੇ ਸਪੇਨ ਉਹਨਾਂ ਦਾ ਮੁਲਕ ਹੈ ਫਰੈਂਚ ਬੋਲਣ ਵਾਲਿਆਂ ਦਾ ਫਰਾਂਸ ਮੁਲਕ ਹੈ ਕਿਆ ਬਾਤਾਂ ਹੀ ਹੋ ਗਈਆਂ ਯਾਰ ਤਾਂ ਹੀ ਤਾਂ ਇੱਕ ਮੁਲਕ ਨਹੀਂ ਇੱਕ ਆਪਾਂ ਅੱਗੇ ਪੜ੍ਹਾਂਗੇ ਆਪਾਂ ਜਿਵੇਂ ਯੂਰਪ ਦੀ ਗੱਲ ਕਰਾਂਗੇ ਜਿਹੜਾ ਯੂਰਪ ਦਾ ਆਹ ਸਾਰਾ ਪਾਰਟ ਹੈ ਨਾ ਆਹ ਸਾਰਾ ਪਾਰਟ ਹੈ ਇਹਨੂੰ ਬਲਕਾਨ ਕਹਿ ਦਿੰਦੇ ਆ ਬਲਕਾਨ ਉਹ ਕਿੱਧਰ ਮਾਰਤਾ ਗੋਲਾ ਪਤਾ ਹੀ ਨਹੀਂ ਲੱਗਦਾ ਪਤਾ ਨਹੀਂ ਕੀ ਹੋਇਆ ਪਿਆ ਆਹ ਪਿਆ ਯੂਰਪ ਆਹ ਬਲਕਾਨ ਹੈ ਆਹ ਇਟਲੀ ਆਹ ਰਾਜਾ
ਆ ਬਲਕਾਨ ਏਰੀਆ ਹੈ। ਬਲਕਾਨ ਏਰੀਆ ਨੂੰ ਕੀ ਕਹਿੰਦੇ ਆ? ਬਲਕਾਨ ਨੂੰ ਨਾ ਪਾਲਿਓ ਕਰਦੇ ਮੈਂ ਅੱਗੇ ਬਲਕਾਨ ਇਹ ਬਲਕਾਨ ਪੈਨਿਨਸੂਲਾ ਹੈ। ਇਹਨੂੰ ਬਰੂਦ ਦਾ ਡੱਬਾ ਕਿਹਾ ਜਾਂਦਾ ਹੈ। ਕਿਉਂ? ਬਿਕੋਜ਼ ਇਸ ਗੋਲੇ ਦੇ ਵਿੱਚ ਮਲਟੀ ਐਥਨੀਸਿਟੀ ਹੈ, ਵੱਖ ਵੱਖ ਸੱਭਿਆਚਾਰ ਕਲਚਰ ਦੇ ਲੋਕ ਰਹਿੰਦੇ ਹੈ ਵੱਖ ਵੱਖ, ਤਾਂ ਹੀ ਹਮੇਸ਼ਾ ਇੱਥੇ ਅੱਗ ਲੱਗਦੀ ਰਹੀ ਹੈ। ਉਸਨੂੰ ਮੈਂ ਹਿੰਟ ਦੇ ਵੀ ਦਿੰਦਾ, ਵਰਲਡ ਵਾਰ ਦੀ ਸ਼ੁਰੂਆਤ ਵੀ ਇੱਥੇ ਹੀ ਹੋਣੀ ਹੈ, ਤਾਂ ਹੀ ਇਹਨੂੰ ਬਰੂਦ ਦਾ ਡੱਬਾ ਕਿਹਾ ਗਿਆ। ਵੀ ਜੇ ਕਿਸੇ ਨੇ ਮਾੜੀ ਚੰਗਾਰੀ ਲਾਤੀ ਬਲਾਸਟ ਹੋਣਾ ਬਲਾਸਟ। ਸੋ ਨੈਸ਼ਨਲਿਜ਼ਮ ਇੰਨਾ ਖਤਰਨਾਕ ਰੂਪ ਧਾਰਨ ਕਰ ਗਈ ਬੱਚੋ। ਇਹਦੇ ਵਿੱਚ ਕੀ ਹੁੰਦਾ, ਆ ਦੇਖੋ ਦੇਸ਼ ਭਗਤ ਇੱਕ ਯੂਨੀਫਾਇੰਗ ਫੋਰਸ ਬਣ ਗਈ ਇਹ, ਵੀ ਸਾਡਾ ਮੁਲਕ ਸਾਡਾ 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 ਐਂ ਕਰਨ ਲੱਗ ਗਏ ਲੋਕ। ਜਿਵੇਂ ਬਚਪਨ ਚ ਆਪਾਂ ਕਹਿੰਦੇ ਹੁੰਦੇ ਸਾਡਾ ਨੀ ਕਹੀਦਾ ਹੁੰਦਾ, ਆਪਣੇ ਕਹੀਦਾ ਹੁੰਦਾ। ਇਹ ਇਹੋ ਜਿਹਾ ਕੁਛ ਯੂਰਪ ਚ 100 ਸਾਲ ਪਹਿਲਾਂ ਹੋ ਗਿਆ, ਆਪਾਂ ਜੋ ਗੱਲਾਂ ਅੱਜ ਕਰੀ ਜਾਂਦੇ ਹਾਂ। ਸੋ ਕੁੱਲ ਮਿਲਾ ਕੇ ਜਦੋਂ ਹੁਣ ਨੈਸ਼ਨਲਿਜ਼ਮ ਦਾ ਆਪਣਾ ਮੇਨ ਕੀ ਹੈ ਕਾਰਨ, ਜਾਂ ਦੇਖੋ ਨੈਸ਼ਨਲਿਜ਼ਮ ਮੇਨ ਕਾਰਨ ਬਣ ਗਿਆ, ਇੱਕ ਹਿਸਾਬ ਨਾਲ ਕੱਟੜਤਾ ਬਣ ਗਈ। ਸੋ ਨੈਸ਼ਨਲਿਜ਼ਮ ਦੀ ਭਾਵਨਾ ਯੂਰੋਪੀਅਨ ਸ਼ਕਤੀ ਨੂੰ ਜੋੜਨ ਦਾ ਕੰਮ ਕਰਦੀ ਹੈ। ਤਾਂ ਹੀ ਆਪਾਂ ਲਿਖਿਆ ਵੀ ਸਰਵ ਐਜ਼ ਅ ਯੂਨੀਫਾਇੰਗ ਫੋਰਸ ਵਿਦਨ ਅ ਕੰਟਰੀ, ਬਟ ਇਟ ਕੈਨ ਆਲਸੋ ਕੋਜ਼ ਇੰਟੈਂਸ ਕੰਪੀਟੀਸ਼ਨ ਬਿਟਵੀਨ ਦਾ ਨੇਸ਼ਨਸ। ਸੋ ਐਂ ਲੱਗਣ ਲੱਗ ਗਿਆ ਵੀ ਕਿਉਂਕਿ ਇਹਦੇ ਨਾਲ ਟੈਰੀਟੋਰੀਅਲ ਡਿਸਪਿਊਟ ਵੱਧ ਗਏ, ਐਂ ਲੱਗਣ ਲੱਗ ਗਿਆ ਵੀ ਆਹ ਕੀ ਆਪਣਾ ਮੁਲਕ ਐਡਾ ਕੀ ਹੈ, ਉਹ ਵੀ ਖੋਲ ਗਏ ਉਹ ਵੀ ਖੋਲ ਗਏ। ਸੋ ਇਹਦੇ ਵਿੱਚ ਮੁਲਕਾਂ ਨੂੰ ਵੱਡੇ ਕਰਨ ਦੀ ਹੋੜ ਚੱਲ ਪਈ ਵੀ ਆਪਾਂ ਵੱਧ ਤੋਂ ਵੱਧ ਏਰੀਆ ਟੈਰੀਟੋਰੀਅਲ ਡਿਸਪਿਊਟ ਬਾਰਡਰ ਏਰੀਏ ਛਿੜ ਗਏ। ਬਾਏ ਦਾ ਟਰਨ ਆਫ 20th ਸੈਂਚਰੀ ਰਿਵੈਲਰੀ, ਫਿਊਰਸ ਰਿਵੈਲਰੀ, ਜਿਵੇਂ ਇੰਡੀਆ ਪਾਕਿਸਤਾਨ ਦੀ ਰਿਵੈਲਰੀ ਕਹਿੰਦੇ ਆ, ਇਹ ਡਿਵੈਲਪ ਹੋ ਗਈ ਸੀ ਬੱਚੋ। ਯੂਰੋਪੀਅਨ ਦੀਆਂ ਨਾ ਵੱਡੀਆਂ ਸ਼ਕਤੀਆਂ ਨੇ ਜਿਵੇਂ ਜਰਮਨੀ, ਫਰਾਂਸ, ਇਟਲੀ, ਜਰਮਨੀ ਨੂੰ ਆਇਆ ਮੈਂ ਫਰਾਂਸ ਤੋਂ ਕੁਛ ਸਾਰਾ ਖੋਲਾਂ, ਇਹਨੂੰ ਆਇਆ ਮੈਂ ਇਹਤੇ ਕਬਜ਼ਾ ਕਰਨਾ, ਇਹਨੂੰ ਆਇਆ ਮੈਂ ਇਹਤੇ ਕਬਜ਼ਾ ਕਰਨਾ, ਉੱਤੋਂ ਸਾਰਾ ਮੁਲਕ ਵੀ ਸਪੋਰਟ ਕਰੀਆਂ, ਸਾਰਾ ਜਰਮਨ ਆਏ ਖੜਾ ਪੱਪਾ ਭਾਰ ਵੀ ਚੱਕ ਦੇ ਫੱਟੇ ਤੇਰੇ ਨਾਲ ਹੈ, ਉੱਧਰੋਂ ਫਰੈਂਚ ਪਾਰਟੀ ਖੜੀ ਹੈਗੀ ਆ ਜਾਓ ਕਿੱਥੇ ਮਰਜ਼ੀ। ਐਡੀ ਕੱਟੜਤਾ ਸੀ, ਫੱਟੇ ਚੱਕੀ ਤੁਰੀ ਚੱਕਣੇ ਆਪਾਂ, ਹਾਲੇ ਤਾਂ ਮਾਹੌਲ ਬਣਾ ਰਹੇ ਹਾਂ ਯਾਰ, ਕਮਾਲ ਕਰਦੇ ਹੋ। ਆਸਟਰੀਆ, ਹੰਗਰੀ, ਬ੍ਰਿਟੇਨ ਤੇ ਰਸ਼ੀਆ, ਸੋ ਇਹਨਾਂ ਛੇਆਂ ਨੇ ਦੁਨੀਆ ਮਰਵਾਤੀ ਦੁਨੀਆ। ਐਡੇ ਪੰਜਾਬੀ ਚ ਕਹਿਣਾ ਹੋਵੇ ਕਮੀਨੇ ਮੁਲਕ ਹੈ, ਸੁਪਰ ਪਾਵਰ, ਗਲੋਬਲ ਸੁਪਰ ਪਾਵਰ ਦੇ ਬੰਨ ਦੇ ਚੱਕਰ ਚ ਦੁਨੀਆ ਦਾ ਕੁੰਡਾ ਕਰਤਾ ਇਹਨਾਂ ਨੇ। ਕਿਉਂਕਿ ਨੈਸ਼ਨਲਿਸਟਿਕ ਰਿਵੈਲਰੀ ਆਲਸੋ ਗ੍ਰਿਊ ਆਊਟ ਆਫ ਟੈਰੀਟੋਰੀਅਲ ਡਿਸਪਿਊਟ। ਹਰ ਇੱਕ ਨੂੰ ਲੱਗਦਾ ਵੀ ਮੈਂ ਆਪਦਾ ਇਲਾਕਾ ਵਧਾਵਾਂ, ਮੈਂ ਆਪਦੀ ਟੈਰੀਟਰੀ ਵਧਾਵਾਂ, ਸੋ ਇਹਨੂੰ ਲੈ ਕੇ ਫਿਰ ਡਿਸਪਿਊਟ ਸਟਾਰਟ ਹੋਣ ਲੱਗ ਗਏ। ਬਿਕੋਜ਼ ਜਦੋਂ ਫਰਾਂਸ ਦੇ ਵਿੱਚ ਨੈਪੋਲੀਅਨ ਸੀ, ਤਾਂ ਨੈਪੋਲੀਅਨ ਦੀ ਮੌਤ ਤੋਂ ਬਾਅਦ ਫਰਾਂਸ ਦਾ ਬਹੁਤ ਏਰੀਆ ਖੋਹ ਲਿਆ ਗਿਆ। ਸੋ ਫਰਾਂਸ ਨੂੰ ਦਿਨ ਰਾਤ ਨੀਂਦ ਨਹੀਂ ਸੀ ਆਉਂਦੀ, ਉਹ ਟੈਨਸ਼ਨ 'ਚ ਪੈਂਦਾ ਸੀ ਫਰਾਂਸ ਵੀ ਸਾਥੋਂ ਏਰੀਆ ਖੋਲਿਆ ਹੋਵੇ, ਸਾਰਾ ਫਰੈਂਚ ਪਾਰਟੀ ਮਰੀ ਪਈ ਹੈ ਏਰੀਏ ਪਿੱਛੇ, ਉਹ ਜਿੱਤਣਾ ਜਿੱਤਣਾ, ਤਾਂ ਹੀ ਤਾਂ ਜਰਮਨੀ ਪੱਬਾਂ ਭਰ ਰਿਹਾ ਵੀ ਇਹ ਪਤੰਦਰ ਬਦਲਾ ਪੱਕਾ ਲਊਗਾ। ਫਰਾਂਸ ਅਤੇ ਜਰਮਨੀ ਥੋੜ੍ਹੇ ਬਾਹਲੇ ਮਤਲਬ ਕੀ ਆ ਅਗਰੈਸ਼ਨ ਦੇ ਵਿੱਚ ਰਹਿਣਗੇ, ਜਿਹਨੂੰ ਲੈ ਕੇ ਸਥਿਤੀ ਮਤਲਬ ਕੀ ਆ ਹਮੇਸ਼ਾ ਕੌਨਫਲਿਕਟ ਵਾਲੀ ਬਣੀ ਰਹਿਣੀ ਹੈ। ਸਾਰੇ ਤੁਸੀਂ ਬਣੇ ਰਹੋ, ਸਮਝਦੇ ਆਪਾਂ, ਟੈਨਸ਼ਨ ਨਹੀਂ ਲੈਣੀ, ਟੌਪਿਕ ਬਹੁਤ ਟਫ ਹੈ ਬਟ ਮੈਂ ਪੂਰੀ ਈਜ਼ੀ ਕਰਨ ਦੀ ਕੋਸ਼ਿਸ਼ ਕਰੂੰਗਾ। ਹੁਣ ਆਹ ਐਗਜ਼ਾਮਪਲ ਵੀ ਦਿੱਤੀ ਹੈ ਜਿਵੇਂ ਆਸਟਰੀਆ, ਹੰਗਰੀ ਅਤੇ ਰਸ਼ੀਆ, ਇਹ ਦੋਨੇ ਆਪਸ ਵਿੱਚ ਭਿੜੀ ਗਏ ਬਲਕਾਨ ਏਰੀਏ ਨੂੰ ਲੈ ਕੇ। ਬਲਕਾਨ ਕੀ ਹੈ? ਬਰੂਦ ਦਾ ਡੱਬਾ। ਉੱਥੇ ਵੱਖ ਵੱਖ ਜਾਤ ਪਾਤਾਂ ਦੇ, ਵੱਖ ਵੱਖ ਕਲਚਰ, ਵੱਖ ਵੱਖ ਭਾਸ਼ਾਵਾਂ ਦੇ ਲੋਕ ਰਹਿੰਦੇ ਹੈ। ਜੇ ਸਭ ਤੋਂ ਪ੍ਰਮੁੱਖ ਕਿਹੜੀ ਹੈ? ਸੋ ਮਾੜਾ ਮਾੜਾ ਮੈਂ ਪੱਤੇ ਖੋਲਦਾ ਜਾਂਦਾ, ਸਭ ਤੋਂ ਪ੍ਰਮੁੱਖ ਹੈਗੀ ਆ ਬੱਚੋ ਉੱਥੇ ਸਲੈਬਸ। ਸਲੈਬਸ ਸਭ ਤੋਂ ਪ੍ਰਮੁੱਖ ਮੰਨੇ ਜਾਂਦੇ ਹੈ ਕਿ ਸਲੈਬਸ ਦਾ ਵੱਡਾ ਭਾਈ ਕੌਣ ਹੈ? ਰਸ਼ੀਆ। ਕੁਛ ਮਾਤਰਾ ਦੇ ਵਿੱਚ ਆਸਟਰੀਆ ਹੰਗਰੀ ਅੰਪਾਇਰ ਹੈ, ਜਿਵੇਂ ਆਟੋਮਨ ਅੰਪਾਇਰ ਹੈ ਨਾ, ਐਂ ਆਸਟਰੀਆ ਹੰਗਰੀ ਅੰਪਾਇਰ ਹੈ। ਕੁਛ ਗਿਣਤੀ 'ਚ ਇੱਥੇ ਵੀ ਸਲੈਬਸ ਰਹਿੰਦੇ ਹੈ। ਸੋ ਇਹਨਾਂ ਨੂੰ ਆਇਆ ਵੀ ਆਹ ਏਰੀਆ ਆਪਾਂ ਜਿੱਤ ਗਏ ਅਤੇ ਆਪਣੇ ਸਲੈਬਸ ਆਪਾਂ ਆਪ ਸ਼ਾਮਿਲ ਕਰੀਏ। ਡਰ ਕਿਹਨੂੰ ਹੈ? ਆਸਟਰੀਆ ਹੰਗਰੀ ਨੂੰ ਹੈ, ਬਿਕੋਜ਼ ਆਸਟਰੀਆ ਹੰਗਰੀ 'ਚ ਕੁਛ ਗਿਣਤੀ ਦੇ ਵਿੱਚ ਹੀ ਸਲੈਬਸ ਹੈ। ਉਹਨੂੰ ਐਂ ਵੀ ਜੇ ਇੱਥੇ ਜੱਬ ਖੜਾ ਹੁੰਦਾ ਵੀ ਸਾਡੇ ਅੰਪਾਇਰ ਦੇ ਵਿੱਚ ਸਲੈਬਸ ਵੀ ਵਿਦਰੋਹ ਨਾ ਕਰ ਦੇਣ, ਫਿਰ ਵੀ ਜੱਬ ਖੜਾ ਹੋ ਜਾਊਗਾ। ਰਸ਼ੀਆ ਤਾਂ ਸਪੋਰਟ ਕਰਦਾ ਵੀ ਰਸ਼ੀਆ ਵੀ ਸਲੈਬਿਕ ਕੰਟਰੀ ਹੈ, ਜਿਵੇਂ ਆਪਣੀ ਪੰਜਾਬੀ ਕੰਟਰੀ, ਪੰਜਾਬੀ ਸਟੇਟ ਕਹੋ ਪੰਜਾਬ, ਉਵੇਂ ਸਲੈਬਿਕ ਕੰਟਰੀ ਹੈ ਰਸ਼ੀਆ। ਤੇ ਕੁੱਲ ਮਿਲਾ ਕੇ ਰਸ਼ੀਆ ਨੂੰ ਆਏ ਹੈ ਵੀ ਮਤਲਬ ਬਲਕਾਨਸ ਨੂੰ ਮਤਲਬ ਇਕੱਠਾ ਹੋਣ ਦੇ, ਇਕੱਠਾ ਚੱਕ ਕੇ ਮੈਂ ਜੇਲ੍ਹ 'ਚ ਪਾਲੂੰਗਾ, ਚੱਲ ਮੇਰਾ ਭਾਈ, ਵੀ ਮੈਂ ਵੱਡਾ ਭਾਈ ਹਾਂ ਇਹਦਾ। ਇਹ ਸਾਰਾ ਬੱਗ ਦੇਖਣਾ, ਇਹ ਤਾਂ ਸਾਨੂੰ ਵੈਸੇ ਮੈਂ ਡਰਾ ਜੇ ਰਿਹਾ ਵੀ ਆਹ ਆਹ ਮੁਲਕਾਂ ਦਾ ਰੌਲਾ ਲੱਪਾ ਆਪਾਂ ਦੇਖਣਾ ਕਿਵੇਂ ਕਿਵੇਂ ਗੁੱਟਬੰਦੀ ਹੋਣੀ ਹੈ। ਬਿਕੋਜ਼ ਆਹ ਦੇਖੋ ਮੇਨ ਕਾਰਨ ਨਾ ਇੱਥੇ, ਏ ਦਾ ਮਤਲਬ ਕੀ ਹੈ? ਅਲਾਇੰਸ। ਅਲਾਇੰਸ ਦਾ ਮਤਲਬ ਕੀ ਹੁੰਦਾ? ਗੁੱਟਬੰਦੀ, ਗੱਠਜੋੜ,
गुटबंदी तो अज अपने पिंड लैवल से राजनीति डोब रही है, गुटबंदी करके अब पिंड के पिंड तबाह हो जाते हैं, वो तरक्की क्यों नहीं करते, गुटबंदी बनी पई है, पार्टीबाजी चलती है। सो उही करके वर्ल्ड वॉर का भी मेन कारण मैं तुम दसी आना, जोड़ा कुछ अपने मुल्क अज हों 100 साल पहला ये वर्ल्ड वॉर करा गया, बस ऐ हिसाब ला लो। तो कुल मिला के हम आप देखते हैं दूजा कारण, वह हैगा अंपीरियलिज्म। अंपीरियलिज्म का मतलब की होंगे, अंपीरियलिज्म का मतलब होंगे डोमीनेशन ऑफ वन कंट्री ओवर द अदर। जिम्मे मैं तुम्हें की दिखाया आ चार्ट, अंपीरियलिज्म इंग्लैंड एंड यूके, यूके आपकी अंपीरियलिस्टिक पॉलिसी करके इतने राज करी जाते, डोमीनेशन ऑफ वन कंट्री ओवर द अदर, भी इस देश का सारा पोलीटिकल ढांचा, एडमिनिस्ट्रेटिव ढांचा, इकोनोमिक ढांचा सारा कुछ ये अंडर है, अंपीरियलिस्टिक पॉलिसी। सो ये सब तो वड्डी जड़ बन गई, क्योंकि आ जड़े 5-7 मुल्क है इनू आया वध कब्जा, तो मैं करना आए, तो मैं करना आए, तो मैं करना भजे फिरदे भजे दम ही नहीं लेंदे, भी इन्हें किन्ना फ्रांस एडा हो गया, जर्मनी के भाजी बनी पी है, जर्मनी भजया फिरदा, जर्मनी को कुछ मिले, आ नाभी है जर्मनी है, जर्मनी है, जर्मनी है, जर्मनी है, आ भी जर्मनी आप है जर्मनी, तो कुल मिला के जर्मनी के ए भाजी बनी पी है, भी मैं आपका वो तो वो कलोनिया बनावा। अंपीरियलिज्म इन कि नीति कहती है, साम्राज्यवादी, साम्राज्यवादी कह पंजाबी च, ये आपका साम्राज बना रहे हैं। ये सब तो अगर होर वड्डा कारण मेजर फोर्स जिन्हें सैट द स्टेज करती और दी वार इन द यूरोप, यूरोप च वाकई कम भखी आंदा, पड़ाका तो अड़ी पऊगा बई ओए, बिकॉज आफ्टर ऑल अंपीरियलिज्म, क्योंकि ये मोरक्को आ देखो ये मोरक्को का रौला पैंदा, मोरक्को का हुण मोरक्को कितने मैं दसदा, आ मोरक्को अपना खाली पे है, किसी के अंडर नहीं, ये मोरक्को है, तो मोरक्को किन्ने घेंट पोजिशन पर पे है, इधरले पासे बच्चा अपना अटलांटिक ओशियन है, इधरले पासे मेडिटेरेनियन सी है, आ स्पेन है, आ अफ्रीका है, आ यूरोप है, किन्ने घेंट लोकेशन पर है। सो इधर तो आता ब्रिटेन के अंडर हैगी है रास्ता, रैड सी तो मेडिटेरेनियन सी वाला, सो मोरक्को पिछे डांगो सोटी हो गए, मोरक्को पिछे जर्मनी तो फ्रांस एक दूजे के टकुत्ते के वैरी बन जाएंगे, ऐ काम भखदा। ये सारे की पैदा कर रहे हैं, आप कारण पैदा कर रहे हैं, जोड़े एक दिन दुनिया की सब तो वड्डी लड़ाई पैदा करने का कारण बन जाएंगे, ये गल आप याद रखनी है। तो वापस फिर इतने आने हैं, द यूरोपियंस कंपीटेड फॉर कलोनीस इन अफ्रीका एंड एशिया। सो यूरोपियंस जोड़े है इन्हों होड़ चली पई है, मुकाबला चलिया पे है भी कि एरिया आपके अंडर ज्यादा करता है, तो 1905 अगेन 1911 जर्मनी ते फ्रांस नियरली फॉट ओवर, ये बस एन मौके ते बस छड़ा ते सन च यूके आ गया, उधर रशिया आ गया, किना खड़ो तुसी इन्ना जुलूस ना कढ़ो, असी रल के कढ़ांगे, आपां रल के जुलूस कढ़ांगे, कल्ले कल्ले ना कढ़ो, ये कम गाहां भख जाणा है, बिकॉज फ्रांस दे नाल ब्रिटेन रल जाणा है, ब्रिटेन नाल जाण के रलिया फ्रांस दे नाल, क्योंकि जर्मनी सुपर तरीके नाल ग्रो कर रहा है, इन्हों सू टक्कर देने कल सू कढ़ा देने सारे मुल्कों चो, इंडस्ट्रीज के मामले से चोटी का मुल्क बनता जाता है। सो ब्रिटेन तो फ्रांस ये मिल के बहुत गंद पवाएंगे, तो जर्मनी ने फिर बर्दाश्त नहीं होनी, सीधी जी गल है, पर जर्मनी बचाला मैं पहले दस दिना, मैं जर्मनी का बेचारा वर्ल्ड वॉर तो ना बचाले फस जूगा, बलाई भैड़ी होनी है, पढ़ा आप फॉट ओवर हू वुड कंट्रोल मोरक्को इन नर्दर्न अफ्रीका, भी नर्दर्न अफ्रीका के मोरक्को के कंट्रोल की हो, जर्मनी ते फ्रांस लड़ पे ते क्लीयरली छड़ाए मसा आही मोरक्को है, भी एदे पिछे लड़ पे जिहड़ा आ एरिया पे है, समझ लो समझ गए, ताही ये पेंट इस तरीके का कलरलैस किया सी, जिवें आ पिया आ भी कल पिया मुल्क, इथोपिया वगैरह इत्थे ये भी खाली पिया, ते आखिरकार बस फिर ये दूजा मेजर कारण बन गया अंपीरियलिस्टिक पॉलिसी वाला। फिर आ गया अपना मिलिटरिज्म, मिलटरी तुसीं आ देखो भी इन्नी दुनिया च बार बार उही चार्ट जिहड़ा पिछे दिखा गया रंग बिरंगा जिहा किन्नी दुनिया च फैले पए है, ये प्रोटेक्ट करन वास्ते सांभण करन वास्ते की चाहीदा, मिलटरी फोर्स चाहीदी है। सो मिलटरी सारे मुल्कां ने वधाउणी स्टार्ट, सारे कहिंदे उही 5-6 मुल्क है, 5-6 दे विच कंपीटीशन चल पिया भी मेरे को 2 लाख फौज है, मेरे को 3 लाख फौज है, मेरे को 20 टैंक है, मेरे को 30 टैंक है, टैंको टैंकी फौजो फौजी होए पए है, ये बाकी भावना ना
ਫੌਜੀਆਂ ਵਾਲੀ ਭਾਵਨਾ ਵੈਸੇ ਹੀ ਮਤਲਬ ਲੋਕਾਂ ਨੂੰ ਬਾਹਲਾ ਆਪਾਂ ਲੈ ਲਓ ਤੁਸੀਂ ਹੁਣ ਆਪਣੇ ਮੁਲਕ ਦੀ ਤੇ ਆਪਣੀ ਆਰਮੀ ਦੇਖ ਕੇ ਆਪਾਂ ਕਿੰਨਾ ਖੁਸ਼ ਹੁੰਦੇ ਹਾਂ ਆਪਾਂ ਨੂੰ ਗਰਵ ਮਹਿਸੂਸ ਹੁੰਦਾ ਇੰਡੀਅਨ ਆਰਮੀ ਜਾ ਰਹੀ ਆ ਪਾਉ ਪੜਾਕੇ ਆਪਾਂ ਘਰੇ ਬੈਠੇ ਹਾਂ ਖੁਸ਼ ਵੀ ਜਾਂਦੇ ਹਾਂ ਮਰਦੇ ਤਾਂ ਗਰੀਬਾਂ ਦੇ ਪੁੱਤ ਜੰਗਾਂ 'ਚ ਉਹੀ ਹੈ ਇਹ ਆ ਬਾਕੀ ਤਾਂ ਸਵਾਦ ਲੈਂਦੇ ਹੈ ਸੋ ਇੱਥੇ ਜਨਤਾ ਵੀ ਨਾਲ ਸਾਥ ਦੇਈ ਜਾਂਦੀ ਆ ਆਪਾਂ ਆਪਣੇ ਮੁਲਕਾਂ ਦਾ ਜਰਮਨੀ ਵਾਲਿਆਂ ਨੂੰ ਲੋਕਾਂ ਨੂੰ ਸਾਡੀ ਫੌਜ ਬੜੀ ਤਕੜੀ ਆ ਵੀ ਆ ਜਾਓ ਕਿੱਥੇ ਮਰਜ਼ੀ ਫਰਾਂਸ ਵਾਲੇ ਕਹਿੰਦੇ ਆ ਜਾਓ ਕਿੱਥੇ ਮਰਜ਼ੀ ਅਸੀਂ ਵੀ ਇੰਨਾ ਅਸਲਾ ਬਣਾਈ ਬੈਠੇ ਹਾਂ ਸੋ ਆਰਮਸ ਰੇਸ ਚੱਲ ਪਈ ਅਸਲਿਆਂ ਦੀ ਰੇਸ ਚੱਲ ਪਈ ਹੁਣ ਜਿਵੇਂ ਜਿਵੇਂ ਤਰ੍ਹਾਂ ਤਰੱਕੀ ਹੋਏਗੀ ਫੌਜਾਂ ਵਧਾਈ ਜਾਂਦੇ ਆ ਟੈਂਕਾਂ ਵਧਾਈ ਜਾਂਦੇ ਆ ਸੋ ਇੱਕ ਦਿਨ ਫਿਰ ਭਾਈ ਵਰਤਣਗੇ ਤਾਂ ਸਹੀ ਹੁਣ ਰੱਖ ਕੇ ਉਹਨੂੰ ਜ਼ਰ ਥੋੜ੍ਹੀ ਲਾਉਣੀ ਹੈ ਵਰਤ ਲਿਆ ਬਸ ਫਿਰ ਤਾਂ ਫਿਰ ਕੀ ਹੋ ਗਿਆ ਵਰਲਡ ਵਾਰ 1 ਕੀ ਹੋ ਗਿਆ ਇਹ ਸਭ ਤੋਂ ਵੱਡਾ ਕਾਰਨ ਹੈ ਮਿਲੀਟਰੀਜ਼ਮ ਇਹ ਤਾਂ ਕਾਰਨ ਵੈਸੇ ਅੱਜ ਵੀ ਹੈ ਅੱਜ ਵੀ ਮਤਲਬ ਕਿਵੇਂ ਹੈ ਅੱਜ ਵੀ ਹੁਣ ਮੈਂ ਜਦੋਂ ਦੱਸਿਆ ਵੀ ਆਪਾਂ ਫੌਜ ਦੀ ਗੱਲ ਕਰਦੇ ਹਾਂ ਜਾਂ ਆਪਾਂ ਕਹਿੰਦੇ ਇੰਡੀਆ ਕੋਲ ਇੰਨੀਆਂ ਟੈਂਕਾਂ ਇੰਨੀਆਂ ਮਿਸਾਲਾਂ ਤੇ ਆਪਾਂ ਜਿਵੇਂ ਕਿਸੇ ਨਾਲ ਗੱਲਬਾਤ ਹੁੰਦੀ ਹੈ ਪੂਰਾ ਐਂ ਮਤਲਬ ਹੁੱਬ ਹੁੱਬ ਕੇ ਦੱਸਦੇ ਹਾਂ ਵੀ ਆ ਜਾ ਕਿੱਥੇ ਮਰਜ਼ੀ ਪਾਕਿਸਤਾਨ ਕੀ ਕਰ ਲਓ ਨੇਪਾਲ ਪਾਂਗਲਾ ਉਹ ਇਕੱਠੇ ਹੀ ਆ ਜਾਓ ਏ ਜਿਵੇਂ ਆਪ ਲੜਨਾ ਹੁੰਦਾ ਇਹ ਹੁੰਦਾ ਨਾ ਇਹ ਆਮ ਲੋਕਾਂ 'ਚ ਹੈਗੀ ਹੈ ਅੱਜ ਵੀ ਹੈਗੀ ਹੈ ਇਹ ਵੀ ਕਾਰਨ ਬਣ ਗਿਆ ਫਿਰ ਦਾ ਇਨਕਰੀਸ ਨੈਸ਼ਨਲ ਇਹ ਨੈਸ਼ਨਲਿਜ਼ਮ ਦੇ ਨਾਲ ਹੀ ਸੰਬੰਧ ਹੋ ਗਿਆ ਨਾ ਵੀ ਇਕੱਲੀ ਨੈਸ਼ਨਲਿਜ਼ਮ ਕੀ ਚਟਨੀ ਹੈ ਵੀ ਅਗਲੇ ਨੇ ਮੂਹਰੇ ਨੇ ਅਗਰ ਚਟਨੀ ਬਣਾ ਦਿੱਤੀ ਫੇਰ ਵੀ ਮਿਲਟਰੀ ਦਾ ਹੋਵੇ ਵੀ ਜਿਹੜੇ ਆਪਾਂ ਇੰਨੇ ਏਰੀਏ ਕਬਜ਼ੇ ਕਰੀ ਬੈਠੇ ਹੈ ਉਹ ਕਬਜ਼ਾ ਫੇਰ ਹੀ ਬਣਿਆ ਰਹੂ ਜੇ ਮਿਲਟਰੀ ਫੋਰਸ ਹੋਵੇ ਸਮਝ ਗਏ ਮੇਰੀ ਗੱਲ ਆਹ ਪੜੋ ਬਿੰਦੀ ਦ ਨੇਸ਼ਨਸ ਆਫ ਯੂਰਪ ਬਲੀਵਡ ਦੈਟ ਟੂ ਬੀ ਟਰੂਲੀ ਗ੍ਰੇਟ ਵੀ ਯੂਰਪ ਦੇ ਮੁਲਕਾਂ ਨੇ ਹੀ ਸੋਚਿਆ ਵੀ ਜੇ ਆਪਾਂ ਵਾਕਿਆ ਹੀ ਪਾਵਰ ਅਸਟੈਬਲਿਸ਼ ਕਰਨੀ ਹੈ ਆਪਾਂ ਗ੍ਰੇਟ ਬਣਨਾ ਤਾਂ ਦੇ ਨੀਡਡ ਟੂ ਹੈਵ ਦਾ ਪਾਵਰਫੁਲ ਮਿਲਟਰੀ ਤਗੜੀ ਮਿਲਟਰੀ ਹੋਣੀ ਜ਼ਰੂਰੀ ਹੈ ਅਤੇ ਬਾਕੀ ਇਹ ਸਾਨੂੰ ਕੀ ਦੱਸਿਆ ਵੀ ਜਿਹੜੇ ਲੋਕ ਹੈ ਉਹ ਵੀ ਬਾਹਲੇ ਐਂ ਮਤਲਬ ਪੈਟਰੀਟਿਕ ਫੀਲ ਕਰਦੇ ਆ ਵੀ ਐਂ ਲੱਗਦਾ ਵੀ ਬਸ ਤੁਹਾਨੂੰ ਖਲਾਰ ਦਾਂਗੇ ਚਟਨੀ ਬਣਾ ਦਾਂਗੇ ਬੜੀ ਤਗੜੀ ਫੌਜ ਸਾਡੇ ਕੋਲ ਬਹੁਤ ਤਗੜੀਆਂ ਮਿਸਾਈਲਾਂ ਹੁਣ ਜੇ ਆਪਾਂ ਕਰੰਟ ਅਫੇਅਰ 'ਚ ਕੋਈ ਮਿਸਾਇਲ ਖਬਰ ਪੜ੍ਹਦੇ ਹਾਂ ਉਹੀ ਮਤਲਬ ਕਿੰਨਾ ਖੁਸ਼ ਹੋ ਕੇ ਪੜ੍ਹਦੇ ਹਾਂ ਅੰਦਰ ਖਾਤੀ ਵੀ ਇੰਨੀ ਤਕੜੀ ਮਿਸਾਇਲ ਬਣਾਈ ਹੈ ਇੰਡੀਆ ਨੇ ਇਹ ਫਲਾਨਾ ਥਾਂ ਨੁਕਸਾਨ ਕਰਦੀ ਹੈ ਇਹ 3000 ਕਿਲੋਮੀਟਰ ਤੱਕ ਵਾਰ ਕਰਦੀ ਹੈ ਇਹ ਦੁਸ਼ਮਣਾਂ ਨੂੰ ਨਸ਼ਟ ਕਰ ਦਿੰਦੀ ਹੈ ਸੋ ਆਪਣੇ ਸਿਟੀਜ਼ਨ ਫਿਰ ਬਹੁਤ ਐਂ ਪੈਟਰੀਆਟਿਕ ਫੀਲ ਕਰਦੇ ਹੈ ਐਂ ਬਸ ਵੀ ਚੱਕਦਾ ਹੈ ਹੁਣ ਤਾਂ ਕਿਆ ਬਾਤ ਹੈ ਹੈਵਿੰਗ ਅ ਲਾਰਜ ਐਂਡ ਸਟਰੋਂਗ ਸਟੈਂਡਿੰਗ ਆਰਮੀ ਇਹ ਮਤਲਬ ਇਹ ਹੈਗਾ ਇਹ ਪੈਟਰੀਆਟਿਕ ਫੀਲਿੰਗ ਦਿੰਦੀ ਆਪਾਂ ਨੂੰ ਸਮਝ ਗਏ ਮੇਰੇ ਸੋ ਇਹ ਆਪਣਾ ਤੀਜਾ ਕਾਰਨ ਮੈਂ ਤੁਹਾਨੂੰ ਕੀ ਕਿਹਾ ਸੀਗਾ ਮੇਨ ਪੜ੍ਹਾਉਂਗਾ ਆਪਣਾ ਇਕੱਲਾ ਇਹ ਰਹਿ ਗਿਆ ਮਿਲਟਰੀਜ਼ਮ ਇਹ ਚਾਰ ਆਪਸ਼ਨ ਦੇ ਕੇ ਪੁੱਛ ਸਕਦੇ ਹੈ ਇਹ ਕਾਰਨ ਕੋਈ ਮੈਂ ਨਹੀਂ ਬਣਾਏ ਇਹ ਕਾਰਨ ਪੇਪਰਾਂ ਦੇ ਅਕੋਰਡਿੰਗ ਹੈ ਵੀ ਕਿਹੜਾ ਕਾਰਨ ਚੋਂ ਹੈ ਨਹੀਂ ਆਹ ਮੇਨ ਯਾਦ ਰੱਖਣਾ ਆਈ ਤੇ ਇੰਪੀਰੀਅਲਿਜ਼ਮ ਐਨ ਤੇ ਨੈਸ਼ਨਲਿਜ਼ਮ ਵੈਰੀ ਗੁੱਡ ਹੁਣ ਆਪਾਂ ਦੇਖਣਾ ਗੁੱਟਬੰਦੀ ਇਹ ਡੋਬਗੀ ਬਸ ਇਹ ਗਾਹਾਂ ਮੇਨ ਦੇ ਵਿੱਚੋਂ ਵੀ ਮੇਨ ਹੈ ਬਸ ਇਹ ਸਭ ਤੋਂ ਮੇਨ ਦੇ ਵਿੱਚੋਂ ਸਭ ਤੋਂ ਕੀ ਹੈ ਮੇਨ ਅਲਾਇੰਸ ਇਹ ਅਲਾਇੰਸ ਲੈ ਕੇ ਤਾਂ ਆਏ ਸੀ ਵੀ ਆਪਾਂ ਐਂ ਕਰੋ ਏ ਵੀ ਗੱਲ ਆਪਣੀ ਜਾਂਦੀ ਆ ਵੱਧਦੀ ਇਲਾਕੇ ਜਾਂਦੇ ਆਪਣੇ ਵੱਧਦੇ ਬਿਸਮਾਰਕ ਅਰਗੇ ਮਿਲੇ ਬਿਸਮਾਰਕ ਜਰਮਨੀ ਨੇ ਜਿਹਨੇ ਜਰਮਨੀ ਨੂੰ ਯੂਨੀਫਾਈ ਕੀਤਾ ਬਿਸਮਾਰਕ ਉਹੀ ਹੈ ਜਿਹਨੂੰ ਆਪਣੀ ਬਲੱਡ ਐਂਡ ਆਇਰਨ ਪਾਲਿਸੀ ਵਾਸਤੇ ਫੇਮਸ ਪਰਸਨੈਲਿਟੀ ਕਿਹਾ ਜਾਂਦਾ ਹੈ ਜਿਵੇਂ ਆਪਣੇ ਦੇਸ਼ 'ਚ ਸਰਦਾਰ ਪਟੇਲ ਹੈ ਸਮਝ ਗਏ ਨਾ ਸੋ ਕੁੱਲ ਮਿਲਾ ਕੇ ਹਾਂ ਕੁੱਲ ਮਿਲਾ ਕੇ ਇਹਨਾਂ ਨੇ ਅਲਾਇੰਸ ਗੱਠਜੋੜ ਬਣਾਇਆ ਤਾਂ ਸੀ ਵੀ ਇਹਨਾਂ ਨਾਲ ਸ਼ਾਂਤੀ ਬਣਾ ਕੇ ਰੱਖੋ ਆਪਾਂ ਰਲ ਮਿਲ ਕੇ ਦੁਨੀਆਂ ਨੂੰ ਖਾਵਾਂਗੇ ਰਲ ਮਿਲ ਕੇ ਅਫਰੀਕਾ ਨੂੰ ਪੱਟਾਂਗੇ ਬਟ ਭੁੱਖ ਨਹੀਂ ਬੱਝੋ ਮਿਟਦੀ ਅੱਜ ਤਾਂ ਕਿਸੇ ਨੇ ਕਿਹਾ ਵੀ ਬਸ ਮੇਰੇ ਕੋਲ ਵਾਧੂ ਹੈ ਉਨੀ ਮੈਂ ਕੰਮ ਕਰਦਾ ਅੱਜ ਮੇਰੇ ਕੋਲ ਇੰਨੇ ਪੈਸੇ ਹੋ ਗਏ ਬਸ ਹੁਣ ਯਾਰ ਤਾਂ ਫਕੀਰ ਬਣ ਜਾ ਰਹੇ ਹੈ ਡੇਲੀ ਇਕੱਲਾ ਖਾਣ ਪੀਣ 'ਤੇ ਜ਼ੋਰ ਰੱਖਾਂਗੇ ਕਿਉਂ ਮੇਰੇ ਕੋਲ ਤਾਂ 1 ਕਰੋੜ ਪੈਸਾ ਹੋ ਗਿਆ ਐਂ ਕਿਤੇ ਢਿੱਡ ਭਰਿਆ ਬਸ ਫਿਰ ਇਹ ਗੁੱਟਬੰਦੀ ਡੋਬਗੀ ਸਮਝਾਂਗੇ ਆਪਾਂ ਟੈਨਸ਼ਨ ਹੀ ਲੈਣੀ ਸਾਡਾ ਤਾਂ ਗਰਾਊਂਡ ਤਿਆਰ ਕਰ ਰਹੇ ਹਾਂ ਮੈਂ ਤੁਹਾਨੂੰ ਹਮੇਸ਼ਾ ਹੀ ਤੇਰਾ ਕੀ ਕਹਿਣਾ ਕਰਾਉਣ ਨੂੰ 10 ਮਿੰਟਾਂ ਦੀ ਗੱਲ ਹੈ ਨਹੀਂ ਗੱਲ ਸਵਾਦ ਹੀ ਨਹੀਂ ਆਉਂਦਾ ਆਪ ਨੂੰ ਕਰਾਉਣ ਸਵਾਦ ਨੂੰ ਤੁਹਾਨੂੰ ਆਵੇ ਆ ਜਾਓ ਨਾ ਆਵੇ ਬਟ ਇਵੈਂਚੁਅਲੀ ਇਟ ਪੋਸਟ ਯੂਰਪ ਟੂ ਦਾ ਵਾਰ ਇਹਦਾ ਓਬਜੈਕਟਿਵ ਤਾਂ ਸੀਗਾ ਵੀ ਸ਼ਾਂਤਮਈ ਤਰੀਕੇ ਨਾਲ ਦੁਨੀਆਂ ਲੁੱਟਾਂਗੇ ਐਸ਼ ਕਰਾਂਗੇ ਬਟ ਹੌਲੇ ਹੌਲੇ ਯੂਰਪ ਦਾ ਵਿੱਚ ਮੇਨ ਕਾਰਨ ਹੀ ਵਾਰ ਦਾ ਇਹ ਅਲਾਇੰਸ ਸਿਸਟਮ ਬਣ ਗਿਆ ਸੋ ਦੋ ਗੁੱਟ ਬਣ ਜਾ ਰਹੇ ਹੈ ਲਓ ਵੀ ਮੁੰਡਿਓ ਹੁਣ ਆ ਗਈ ਫਿਰ ਆਪਾਂ ਘੈਂਟ ਸਟੇਜ 'ਤੇ ਇੱਕ ਤਾਂ ਬਣ ਜਾ ਰਿਹਾ ਟ੍ਰਿਪਲ ਅਲਾਇੰਸ ਇੱਕ ਬਣ ਜਾ ਰਿਹਾ ਹੈ ਟ੍ਰਿਪਲ ਐਂਟੀਟੀ ਪੜ੍ਹਾਂਗੇ ਆਪਾਂ ਤੁਸੀਂ ਕਹੋਗੇ ਐਂਟੈਂਟ ਕੀ ਕਰ ਗਿਆ ਸਰ ਇਹ ਫਰੈਂਚ ਵਰਡ ਹੈ ਤਾਂ ਕਰਕੇ ਮੈਂ ਕਰ ਗਿਆ ਸੋ ਪਹਿਲਾਂ ਆਪਾਂ ਦੇਖਦੇ ਹਾਂ ਟ੍ਰਿਪਲ ਅਲਾਇੰਸ ਆਫ 1882
पेपर दे अकॉर्डिंग बहुत ही कीमती ट्रिपल अलायंस ऑफ 1882। सो आफ्टर यूनिफिकेशन ऑफ द जर्मनी कम भी जर्मनी ने यूनिफाई करने तो बाद जर्मनी ने एक बढ़िया राष्ट्र बनाने तो बाद सो बिस्मार्क ने डिक्लेयर किया भी भाई हुण जर्मनी है जिहड़ा एक बहुत तकड़ी पावर है उनको झाक के दिखावे जान के बरकाए मारन लग गया। बट पता इनू हैगा भी गवांढ दे क्योंकि जर्मनी दे नाल ही बेस्ट जे मान लो आ जर्मनी है तो ये बेस्ट ते की है फ्रांस है ईस्ट ते की है रशिया फ्रांस ते रशिया की होणगे फर्स्ट वर्ल्ड वॉर च एक पासे होणगे हुण किहदे छत्तर पैणगे भाई बचालड़े जी पैणगे उधरले पासे इत्थे बेल्जियम है फ्रांस ते जदों अटैक करना होगा जर्मनी ने तो ये जर्मनी करूगा बेल्जियम विच दी वह बेल्जियम एक न्यूट्रल स्टेट है ਇਹ ਗਾਹਾਂ ਯੂਕੇ ਨਾਲ ਬਣਦੀ ਸੀ ਇਹਨਾਂ ਦੀ ਯੂਕੇ ਵਾਲੇ ਕਹਿੰਦੇ ਹਾਂ ਹਾਂ ਤੂੰ ਬੈਲਜੀਅਮ ਨੂੰ ਵਿੱਚ ਕਿਉਂ ਲਿਆਂਦਾ ਜਰਮਨੀ ਨਾਲ ਕਹਿੰਦੇ ਇਹ ਵੀ ਇਹਨਾਂ ਨਾਲ ਰਲ ਗਏ ਭਾਈ ਹੁਣ ਤਿੰਨੇ ਪਾਸੋਂ ਚਾਰੇ ਪਾਸੋਂ ਛਿੱਤਰ ਕਿਹਦੇ ਪੈਣਗੇ ਜਰਮਨੀ ਨਾਲ ਬਟ ਪਹਿਲਾਂ ਆਪਾਂ ਅਲਾਇੰਸ ਦੀ ਗੱਲ ਕਰਦੇ ਹਾਂ ਬਿਕੋਜ਼ ਬਿਸਮਾਰਕ ਬੜੀ ਦੂਰ ਦੀ ਸੋਚਦਾ ਸੀ ਬਿਸਮਾਰਕ ਨੂੰ ਪਤਾ ਹੈ ਵੀ ਥਰੈਟ ਖਤਰਾ ਹੈ ਕਿਤੋਂ ਫਰਾਂਸ ਤੋਂ ਵੀ ਫਰਾਂਸ ਪੱਕਾ ਰਿਟੈਲੀਏਟ ਕਰੂਗਾ ਫਰਾਂਸ ਤੋਂ ਬਰਦਾਸ਼ਤ ਨਹੀਂ ਹੋਣਾ ਵੀ ਜਰਮਨੀ ਅੱਡਾ ਕਿਵੇਂ ਬਣ ਗਿਆ ਕਿਉਂਕਿ ਮੈਂ ਤੁਹਾਨੂੰ ਕੀ ਕਿਹਾ ਨੈਸ਼ਨਲਿਜ਼ਮ ਦੇਸ਼ ਭਗਤੀ ਦੀ ਭਾਵਨਾ ਵੀ ਪਤਾ ਵੀ ਫਰਾਂਸ ਵਾਲੇ ਲੋਕ ਐਂ ਬਰਦਾਸ਼ਤ ਨਹੀਂ ਕਰਨਗੇ ਯਾਰ ਤੇ ਕੁੱਲ ਮਿਲਾ ਕੇ ਬਸ ਫਿਰ ਬਿਸਮਾਰਕ ਨੇ ਨੀਤੀ 1879 ਦੇ ਵਿੱਚ ਸਟਾਰਟ ਕਰ ਲਈ ਹੈ ਬਿਸਮਾਰਕ ਫਾਰਮਡ ਐਨ ਡਿਊਲ ਅਲਾਇੰਸ ਬਿਟਵੀਨ ਜਰਮਨੀ ਐਂਡ ਆਸਟਰੀਆ ਹੰਗਰੀ ਤੁਹਾਨੂੰ ਮੈਂ ਇਹਦੇ ਚਾਰਟ ਦਿਖਾਊਂਗਾ ਕਿ ਬੇਚਿੰਤ ਜੀ ਮੈਪ ਦਿਖਾਊਂਗਾ ਮੈਪ ਸੋ ਕੀ ਲਿਖਿਆ ਆਪਾਂ ਇਹ 1879 ਦੇ ਵਿੱਚ ਬਿਸਮਾਰਕ ਨੇ ਕੀ ਬਣਾ ਲਿਆ ਡਿਊਲ ਅਲਾਇੰਸ ਮਤਲਬ ਸਮਝੋ ਡਿਊਲ ਅਲਾਇੰਸ ਗੱਠ ਜੋੜ ਬਣਾ ਲਿਆ ਦੋ ਮੁਲਕਾਂ ਦਾ ਵੀ ਆਪਾਂ ਜਿਹੜੇ ਦੋਨੇ ਇਕੱਠੇ ਰਹਾਂਗੇ ਤਿੰਨ ਸਾਲਾਂ ਬਾਅਦ ਇਹਨਾਂ ਨੇ ਦੋਨਾਂ ਦੇ ਨਾਲ ਕੌਣ ਰਲ ਗਿਆ ਇਟਲੀ ਇਟਲੀ ਤਾਂ ਬਾਲਾ ਜਾਲੀ ਮੁਲਕ ਆ ਯਾਰ ਵਰਲਡ ਵਾਰ ਚ ਇਹ ਇਹਨਾਂ ਦਾ ਦੋਸਤ ਬਣਤਾ ਗਿਆ ਜਰਮਨੀ ਤੇ ਆਸਟਰੀਆ ਇਹ ਆਯੁਰਵੈਦਿਕ ਦੋਸਤ ਹੈ ਉਹ ਸੁਣੀ ਸੀ ਤੁਸੀਂ ਸਕਿੱਟ ਕਿ ਦੋਸਤਾਂ ਵਾਲੀ ਇਹ ਆਯੁਰਵੈਦਿਕ ਦੋਸਤ ਹੈ ਇਹਨੇ ਮੌਕੇ ਤੇ ਕੰਮ ਹੀ ਨਹੀਂ ਆਉਣਾ ਅਸਲ ਮੈਂ ਤਾਂ ਛੱਡ ਹੀ ਜਾਊਗਾ ਇਹਨੂੰ ਤਾਂ ਜੇ ਪਤਾ ਲੱਗ ਗਿਆ ਪਾਲਾ ਦੂਜਿਆਂ ਦਾ ਮਜ਼ਬੂਤ ਹੈ ਇਹ ਤਾਂ ਉੱਧਰ ਭੱਜ ਜਾਣਾ ਬਟ ਆਪਣੀ ਮਜਬੂਰੀ ਹੈ ਵੀ ਟ੍ਰਿਪਲ ਅਲਾਇੰਸ ਕਿਹਦਾ ਸੀ ਪੇਪਰ ਵਾਲਾ ਸਿੱਧਾ ਪੁੱਛੂਗਾ ਤਾਂ ਆਪਾਂ ਟਿੱਕ ਲਾਵਾਂਗੇ ਜਰਮਨੀ ਆਸਟਰੀਆ ਹੰਗਰੀ ਇਟਲੀ ਵਾਓ ਕਿਆ ਬਾਤ ਹੈ ਸਿੱਧਾ ਪੇਪਰ ਦਾ ਸਵਾਲ ਸੋ ਇਹ ਅਲਾਇੰਸ ਪੂਰਾ ਫੁੱਲ ਫਲੈਜ ਬਣ ਗਿਆ ਪੁੱਛਣਗੇ ਕਦੋਂ ਤਾਂ ਆਪਾਂ ਟਿੱਕ ਲਾਵਾਂਗੇ 1882 ਦੇ ਵਿੱਚ ਸਮਝ ਗਏ ਚਲੋ ਵੀ ਅਗਲਾ ਪੁਆਇੰਟ ਫਿਰ ਦੂਜਾ ਗਰੁੱਪ ਕਿਹੜਾ ਹੈ ਟ੍ਰਿਪਲ ਐਂਟਾਂਟ ਟ੍ਰਿਪਲ ਐਂਟਾਂਟ ਅਸਲ ਦੇ ਵਿੱਚ ਇਹਦਾ ਚੰਗੀ ਗੱਲ ਹੋ ਗਈ ਤੇ ਫ੍ਰੈਂਚ ਵਰਡ ਵਰਤ ਲਿਆ ਬਿਕੋਜ਼ ਇਹਦਾ ਮਤਲਬ ਵੀ ਅੰਗਰੇਜ਼ੀ ਦੇ ਵਿੱਚ ਅਲਾਇੰਸ ਹੀ ਹੁੰਦਾ ਹੁਣ ਉਹਨੂੰ ਵੀ ਟ੍ਰਿਪਲ ਅਲਾਇੰਸ ਕਹਿੰਦੇ ਆ ਤਾਂ ਹੀ ਇਹਦਾ ਅੰਗਰੇਜ਼ੀ ਵਰਜ਼ਨ ਲਿਖਿਆ ਨਹੀਂ ਜਾਂਦਾ ਤਾਂ ਹੀ ਇਹਨੂੰ ਟ੍ਰਿਪਲ ਐਂਟਾਂਟ ਹੀ ਪੜ੍ਹਾਉਂਦੇ ਆ ਸੋ 1904 ਦੇ ਵਿੱਚ ਬ੍ਰਿਟੇਨ ਨੂੰ ਪਤਾ ਲੱਗ ਗਿਆ ਵੀ ਜਰਮਨੀ ਪੜਾਕਾ ਪਾਈ ਜਾਂਦਾ ਹੈ ਪਹਿਲਾਂ ਜਾਣ ਕੇ ਆਸਟਰੀਆ ਹੰਗਰੀ ਬਹੁਤ ਤਕੜਾ ਅੰਪਾਇਰ ਹੈ ਨਾਲ ਇਟਲੀ ਹੈ ਸੋ ਇਹ ਇਕਮੁੱਟ ਹੋ ਗਏ ਤਾਂ ਬਰਾਬਰ ਆਜੋਆੜੀ ਹੋਏ ਤਾਂ ਬ੍ਰਿਟੇਨ ਨੇ ਫਿਰ ਕਰ ਲਿਆ ਸਮਝੌਤਾ ਵੀ ਤੁਹਾਡੇ ਨਾਲ ਅਸੀਂ ਹੈਗੇ ਹਾਂ ਚਿੰਤਾ ਨਾ ਕਰੋ ਫਰਾਂਸ ਉੱਧਰ 1907 ਵਿੱਚ ਰਸ਼ੀਆ ਨਾਲ ਰਲ ਗਿਆ ਸੋ 1907 ਤੱਕ ਆਪਣੇ ਯੂਰਪ ਦੇ ਵਿੱਚ ਦੋ ਬਲੋਕ ਬਣ ਗਏ ਆਹ ਦੇਖੋ ਬਾਈ 1907 ਟੂ ਰਾਈਵਲ ਕੈਂਪਸ ਐਗਜ਼ਿਸਟਡ ਦੋ ਵਿਰੋਧੀ ਧਿਰ ਬਣ ਗਏ ਇੱਕ ਪਾਸੇ ਵਿੱਚੋਂ ਕਿਹੜਾ ਹੈ ਟ੍ਰਿਪਲ ਅਲਾਇੰਸ ਇੱਕ ਪਾਸੇ ਕਿਹੜਾ ਹੈ ਟ੍ਰਿਪਲ ਐਂਟੈਂਟ ਵਾਓ ਦੋ 1882 ਇਹ ਸਾਰਾ ਮੈਦਾਨ ਤਿਆਰ ਹੋ ਰਿਹਾ ਇਹ ਫਿਰ ਇੱਕ ਦਿਨ ਬਲਾਸਟ ਹੋ ਜਾਣਾ ਬਸ ਇਹ ਸਾਰੇ ਆਪਾਂ ਮੇਜਰ ਪਿਛਲੇ 40-50 ਸਾਲਾਂ ਦੇ ਵਿੱਚ ਜੋ ਵੀ ਗਤੀਵਿਧੀਆਂ ਹੋਈਆਂ ਉਹ ਕਰ ਸਮਝ ਰਹੇ ਆਪਾਂ ਫਿਰ ਇੱਕ ਅਚਾਨਕ ਕਾਰਨ ਵੀ ਦੇਖਾਂਗੇ ਜਿਹਨੇ ਫਿਰ ਵਰਲਡ ਵਾਰ ਸਟਾਰਟ ਹੀ ਕਰਾਤੀ ਉਹ ਵੀ ਆਪਾਂ ਦੇਖਾਂਗੇ ਸੋ ਆਹ ਮੈਪ ਦੇ ਨਾਲ ਸਮਝ ਲਓ ਬੱਚੋ ਜਿਹੜਾ ਆਪਾਂ ਫਿੱਕਾ ਜਿਹਾ ਰੰਗ ਕਰਿਆ ਜਿਵੇਂ ਆਹ ਹੋ ਗਿਆ ਆਹ ਯੂਕੇ ਹੋ ਗਿਆ ਆਹ ਰਸ਼ੀਆ ਹੋ ਗਿਆ ਆਹ ਆਪਣਾ ਕੀ ਹੈ ਟ੍ਰਿਪਲ ਐਂਟਾਂਟ ਹੈ ਆਹ ਆਪਣਾ ਜਰਮਨੀ ਹੋ ਗਿਆ ਆਹ ਆਸਟਰੀਆ ਹੰਗਰੀ ਅੰਪਾਇਰ ਹੋ ਗਿਆ ਆਹ ਆਪਣਾ ਇਟਲੀ ਹੋ ਗਿਆ ਜਿਹੜਾ ਆਹ ਥੱਲੇ ਆਪਣਾ ਹੈਗਾ ਆਹ ਏਰੀਆ ਸਾਰਾ ਆਹ ਸਮਝ ਲਓ ਬਲਕਾਨ ਪੈਨਿਨਸੂਲਾ ਹੈ ਬਲਕਾਨ ਪੈਨਿਨਸੂਲਾ ਨੂੰ ਕਿਉਂ ਕਹਿੰਦੇ ਹੈ ਬਿਕੋਜ਼ ਇਹਨੂੰ ਤਿੰਨ ਪਾਸੋਂ ਪਾਣੀ ਨੇ ਘੇਰ ਰੱਖਿਆ ਤਿੰਨ ਪਾਸੋਂ ਪਾਣੀ ਨੇ ਜਿਵੇਂ ਆਪਣਾ ਥੱਲੇ ਇੰਡੀਅਨ ਪੈਨਿਨਸੂਲਾ ਪੜ੍ਹਦੇ ਹੁੰਦੇ ਹਾਂ ਆਪਾਂ ਠੀਕ ਹੈ ਨਾ ਸੋ ਇੱਥੇ ਬੜਾ ਭਚਾਲ ਆਉਣਾ ਇਹੀ ਆ ਜਿੱਥੋਂ ਸਪਾਰਕ ਮਿਲਣਾ ਬਿਕੋਜ਼ ਆਹ ਆਪਣਾ ਕਿਹੜਾ ਮੁਲਕ ਹੈ ਸਰਬੀਆ
ਸਰਬੀਆ ਦੇਖਣ ਚ ਮੁਲਕ ਐਡਾ ਕਹਿ ਇਹਨੇ ਭੰਗਿਆ ਪੜਾਕੇ ਜਬ ਖੜਾ ਕਰਨਾ ਹੈ ਫਿਰ ਮੈਂ ਇੱਕ ਹਿੰਟ ਦੇ ਦੇਣਾ ਜਾਂਦਾ ਜਾਂਦਾ ਸਰਬੀਆ ਨੇ ਇੱਕ ਬੰਦਾ 19 ਸਾਲਾਂ ਦਾ ਬਲੈਕ ਹੈਂਡ ਇੱਕ ਸੀਕਰਟ ਗਰੁੱਪ ਬਣਾਇਆ ਹੋਇਆ ਹੈ ਕ੍ਰਾਂਤੀਕਾਰੀ ਗਰੁੱਪ ਹੈ ਜਿਵੇਂ ਆਪਣਾ ਸਮਝ ਲਓ HSRA ਹੈ ਇੰਡੀਆ ਦੇ ਵਿੱਚ ਉੱਥੇ ਬਲੈਕ ਹੈਂਡ ਸੀ ਇਹਨਾਂ ਨੇ ਆਸਟਰੀਆ ਹੰਗਰੀ ਦੇ ਰਾਜੇ ਨੂੰ ਗੋਲੀ ਖੋਪੜੀ ਵਿਸਕੀ ਨਿਕਾਲਦੀ ਆ ਮਾਰਤਾ ਉਹ ਇਮੀਜੀਏਟ ਕਾਰਨ ਬਣ ਗਿਆ ਵਰਲਡ ਵਾਰ ਦਾ ਰਾਜੀਵ ਰਾਜਾ ਬਣਨਾ ਸੀ ਉਹਨੇ ਸੋ ਪਹਿਲੀ ਉਹ ਵੀ ਆਪਦਾ ਮਤਲਬ ਨੰਬਰ ਚ ਕੁੱਟਦਾ ਫਿਰਦਾ ਉਹ ਸਾਰਾ ਸਮਝਦੇ ਹਾਂ ਆਪਾਂ ਠੀਕ ਹੈ ਨਾ ਸੋ ਆਹ ਗਰੁੱਪ ਹੈ ਬੱਚੋ ਜੋ ਤੁਸੀਂ ਯਾਦ ਰੱਖਣੇ ਹੈ ਏਕਾ ਦੂਕਾ ਤੇ ਤੀਕਾ ਏਕਾ ਦੂਕਾ ਤੇ ਤੀਕਾ ਇਹਨੂੰ ਕਹਿੰਦੇ ਆ ਟ੍ਰਿਪਲ ਅਲਾਇੰਸ ਆਹ ਰੰਗ ਵਾਲੇ ਨੂੰ ਕਹਿੰਦੇ ਆ ਆ ਫਿੱਕਾ ਇਹ ਰੰਗ ਜਿਹੜਾ ਬਲੂ ਆ ਇਹਨੂੰ ਕਹਿੰਦੇ ਟ੍ਰਿਪਲ ਐਂਟਾਂਟ ਤੁਹਾਡੇ ਹੋਰ ਕੰਮ ਦੀ ਕੋਈ ਚੀਜ਼ ਚ ਹੈ ਨੀ ਬਸ ਠੀਕ ਹੈ ਨਾ ਸੋ ਇਹ ਤੁਸੀਂ ਰੱਖਣਾ ਯਾਦ ਹੁਣ ਆਪਾਂ ਦੇਖਣੇ ਆ ਇਹ ਤਾਂ ਮੇਜਰ ਕਾਰਨ ਪੜ੍ਹ ਲਏ ਉੱਥੋਂ ਪਤਾ ਲੱਗੀ ਵੀ ਜਾਂਦਾ ਵੀ ਕੰਮ ਤਾਂ ਭੱਕੂਗਾ ਬਟ ਹੁਣ ਆਪਾਂ ਦੇਖਾਂਗੇ ਵੀ 1914 ਤੋਂ ਪਹਿਲਾਂ ਇਹੋ ਜਿਹੇ ਤੁਰਤ ਕਿਹੜੇ ਕਾਰਨ ਬਣ ਗਏ ਵੀ ਵਰਲਡ ਵਾਰ ਨਹੀਂ ਰੋਕੀ ਜਾ ਸਕੀ ਇਹ ਕਲੀਅਰ ਹੀ ਹੋ ਗਿਆ ਵੀ ਆ ਜਾਓ ਸਾਰੇ ਮੈਦਾਨ ਚ ਦ ਆਊਟਬ੍ਰੇਕ ਆਫ ਦ ਵਾਰ ਵਾਸ ਪ੍ਰੀਸੀਡਡ ਬਾਈ ਸੀਰੀਜ਼ ਆਫ ਇੰਸੀਡੈਂਟਸ ਉਹ ਸਮਝਦੇ ਆਪਾਂ ਕਿਹੜੇ ਇੰਸੀਡੈਂਟ ਵਿੱਚ ਅਲਟੀਮੇਟਲੀ ਲੈਡ ਟੂ ਦ ਵਾਰ ਪਹਿਲਾ ਕੰਡਾ ਬੀਜਿਆ ਬ੍ਰਿਟੇਨ ਸੋ ਹੁਣ ਆਪਾਂ ਦੇਖਣਾ ਕਿਹੜਾ ਮੁਲਕ ਕੰਡੇ ਕੰਡੇ ਬੀਜਦਾ ਜਾਂਦਾ ਤੇ ਫਿਰ ਅਕਸਰ ਦੁਨੀਆ ਸੜ ਜਾਣੀ ਹੈ 1904 ਦੇ ਵਿੱਚ ਗੁਪਤ ਮੀਟਿੰਗ ਕਰ ਲਈ ਬ੍ਰਿਟੇਨ ਤੇ ਫਰਾਂਸ ਵਾਲਿਆਂ ਨੇ ਗੁਪਤ ਮੀਟਿੰਗ ਕਰ ਲਈ ਜੋ ਜਰਮਨੀ ਗਰੋ ਕਰ ਰਿਹਾ ਉਹਨੂੰ ਪਤਾ ਹੁਣ ਜਰਮਨੀ ਕਬਜ਼ੇ ਵਧਾਈ ਜਾਂਦਾ ਵੀ ਟ੍ਰੇਡਿੰਗ ਪੋਸਟਾਂ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਵੀ ਸਾਡੇ ਵਪਾਰਕ ਸਾਰਾ ਸਿਸਟਮ ਸਾਰਾ ਫਲੋ ਠੱਪ ਕਰ ਦੇਣਗੇ ਉਹ ਤਾਂ ਇਹਨੇ ਕੀਤਾ ਦੋਨੇ ਅਫਰੀਕਾ ਦੇ ਜਿਹੜੇ ਖੂੰਜੇ ਹੈ ਇੱਧਰਲੇ ਪਾਸੇ ਇਜਿਪਟ ਲਾ ਲਓ ਇੱਧਰਲੇ ਮੋਰੋਕੋ ਲਾ ਲਓ ਇਹਨੂੰ ਲੈ ਕੇ ਦੋਨਾਂ ਨੇ ਇੱਕ ਸੀਕਰੇਟ ਐਗਰੀਮੈਂਟ ਕਰ ਲਿਆ ਜਿਹਦੇ ਵਿੱਚ ਬ੍ਰਿਟੇਨ ਕਹਿੰਦਾ ਵੀ ਤੂੰ ਸਾਡੇ ਵਾਸਤੇ ਜਿਹੜੀ ਇਜਿਪਟ ਛੱਡ ਦੇ ਵੀ ਅਸੀਂ ਤੇਰੇ ਵਾਸਤੇ ਮੋਰੋਕੋ ਛੱਡਤਾ ਵੀ ਤੂੰ ਮੋਰੋਕੋ ਤੋਂ ਆਪਦਾ ਕਬਜ਼ਾ ਕਰ ਅਤੇ ਅਸੀਂ ਇੱਧਰ ਇਜਿਪਟ ਕਰਾਂਗੇ ਦੋਨੇ ਸਪੋਰਟ ਕਰਾਂਗੇ ਆਪਾਂ ਜਰਮਨੀ ਨੂੰ ਲੱਗ ਗਈ ਅੱਗ ਵੀ ਅੱਛਾ ਕਰਾਉਣੀ ਆ ਸਾਨੂੰ ਕਬਜ਼ੇ ਕੁੱਲ ਮਿਲਾ ਕੇ ਮੋਰੋਕੋ ਪਿੱਛੇ ਜਰਮਨੀ ਦੇ ਰਾਜੇ ਨੇ ਤਾਂ ਮੋਰੋਕੋ ਦੇ ਰਾਜੇ ਨੂੰ ਵੀ ਉਂਗਲ ਲਾਤੀ ਸੀ ਵੀ ਤੂੰ ਆਜ਼ਾਦ ਰਹਿ ਆਜ਼ਾਦੀ ਇੱਥੇ ਕੀ ਹੈ ਮੰਗ ਅਸੀਂ ਤੈਨੂੰ ਸਪੋਰਟ ਕਰਦੇ ਹਾਂ ਵੀ ਉਹੀ ਗੱਲ ਵੀ ਨਾ ਖੇਡਣ ਦੇਗੇ ਉਹ ਕਹਾਵਤ ਵੈਸੇ ਮੈਂ ਕਹਾਵਤ ਮੈਂ ਬੋਲ ਨਹੀਂ ਸਕਦਾ ਇੱਥੇ ਉਹ ਫਿਰ ਭਾਸ਼ਾ ਜਿਹੜੀ ਵਰਤਣੀ ਔੜ ਲੱਗਦੀ ਹੈ ਉਹ ਛੋਟੇ ਹੁੰਦੇ ਆਪਾਂ ਕਹਿੰਦੇ ਸੀ ਵੀ ਮੈਂ ਤਾਂ ਗੁੱਤੀ ਪੱਟੂੰਗਾ ਉਹ ਗੱਲ ਹੋਈ ਪਈ ਹੈ ਅਤੇ ਕੁੱਲ ਮਿਲਾ ਕੇ ਫਿਰ ਜਿਹੜਾ ਆਪਣਾ ਜਰਮਨੀ ਹੈ ਇਸ ਐਗਰੀਮੈਂਟ ਤੋਂ ਜਰਮਨੀ ਰੋਸ ਇਹਦਾ ਹੁੰਦਾ ਰੋਸ ਜਰਮਨੀ 'ਚ ਇੱਕ ਰੋਸ ਪੈਦਾ ਹੋ ਗਿਆ ਇੰਡੀਗਨੇਸ਼ਨ ਰੋਸ ਪੈਦਾ ਹੋ ਗਿਆ ਵੀ ਅੱਜ ਤੱਕ ਕਿਵੇਂ ਆੜੀ ਸੋ ਕੁੱਲ ਮਿਲਾ ਕੇ ਇੱਕ ਵਾਰ ਫਿਰ ਇਹ ਕਲੀਅਰ ਹੋ ਗਿਆ ਵੀ ਮੋਰੋਕੋ ਨੂੰ ਲੈ ਕੇ ਕੰਮ ਭੱਖ ਗਿਆ ਇਹ ਪਹਿਲਾ ਮੇਨ ਇੰਸੀਡੈਂਟ ਹੈ ਜਿਹਤੋਂ ਬਾਅਦ ਜਰਮਨੀ ਦੇ ਨਜਾਇਜ਼ ਬਲੱਡ ਵਧਿਆ ਪਿਆ ਕਿਸੇ ਵੀ ਦਵਾਈ ਦੇ ਨਾਲ ਕੰਟਰੋਲ ਨਹੀਂ ਹੁੰਦਾ ਬਸ ਹੁਣ ਤਾਂ ਅੱਗ ਲੱਗੀ ਪਈ ਆ ਉਹਨਾਂ ਦੇ ਦੂਜਾ ਫਿਰ ਬਲਕਾਨ ਕ੍ਰਾਈਸਿਸ ਬਲਕਾਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਇਹਨੂੰ ਕੀ ਕਹਿੰਦੇ ਹੈ ਬਰੂਦ ਬਰੂਦ ਦਾ ਡੱਬਾ ਜਿਸਕੋ ਬੋਲਦੇ ਹੈ ਪਾਊਡਰ ਕੈਗ ਆਫ ਯੂਰਪ ਇਹ ਬਰੂਦ ਦਾ ਡੱਬਾ ਹੈ ਬਿਕੋਜ਼ ਇੱਥੇ ਬਹੁਤ ਵੱਖ ਵੱਖ ਜਾਤਾਂ ਪਾਤਾਂ ਭਾਸ਼ਾਵਾਂ ਦੇ ਲੋਕ ਰਹਿੰਦੇ ਹੈ ਇਹ ਮਾਊਂਟੇਨੀਅਸ ਰੀਜਨ ਹੈ ਬਲਕਾਨ ਇੱਕ ਮਾਊਂਟੇਨ ਹੈ ਜਿਹੜਾ ਕਿ ਬੁਲਗਾਰੀਆ ਵਿੱਚ ਦੀ ਕ੍ਰੋਸ ਕਰਦੇ ਹੈ ਸੋ ਉਹਦੇ ਨਾਮ ਤੇ ਬਲਕਾਨ ਪੈਨਿਨਸੂਲਾ ਇੱਥੇ ਕ੍ਰਾਈਸਿਸ ਆ ਗਏ ਕਿਹੜੇ ਆ ਗਏ ਸਮਝਦੇ ਆਪਾਂ ਦਿਸ ਮਾਊਂਟੇਨੀਅਸ ਪੈਨਿਨਸੂਲਾ ਇਨ ਸਾਊਥ ਈਸਟਰਨ ਕਾਰਨਰ ਆਫ ਦਾ ਯੂਰਪ ਇਹ ਸਾਊਥ ਈਸਟਰਨ ਕਾਰਨ ਤੇ ਆ ਗਏ ਨਾ ਜਿਵੇਂ ਆਹ ਦੇਖੋ ਜੇ ਮੰਨ ਲਓ ਆਹ ਵੈਸਟ ਹੋ ਗਿਆ ਆਹ ਸੈਂਟਰ ਹੋ ਗਿਆ ਆਹ ਈਸਟਰਨ ਯੂਰਪ ਹੋ ਗਿਆ ਆਹ ਨਰਦਰਨ ਯੂਰਪ ਹੋ ਗਿਆ ਆਹ ਆਪਣਾ ਕੀ ਆ ਗਿਆ ਸਾਊਥ ਈਸਟਰਨ ਯੂਰਪ ਸੋ ਸਾਊਥ ਈਸਟਰਨ ਯੂਰਪ ਆ ਗਿਆ ਥੱਲੜੇ ਪਾਸੇ ਤੇ ਕੁੱਲ ਮਿਲਾ ਕੇ ਇਹ ਆਪਣਾ ਕੀ ਹੈ ਇੱਥੇ ਲੌਂਗ ਹਿਸਟਰੀ ਆ ਕਲੈਸ਼ਸ ਇੱਥੇ ਡਾਂਗੂ ਸੋਟੀ ਜੁੰਡੋ ਜੁੰਡੀ ਹੋਣ ਦਾ ਪੁਰਾਣਾ ਇਤਿਹਾਸ ਹੈ ਜਿਹਦੇ ਕਰਕੇ ਫਿਰ ਬਲਕਾਨ ਨੂੰ ਕੀ ਕਹਿ ਦਿੰਦੇ ਆ ਸਿੱਧਾ ਪੇਪਰ ਦਾ ਸਵਾਲ ਹੈ ਬਰੂਦ ਦਾ ਡੱਬਾ ਕਹਿ ਦਿੰਦੇ ਸੋ ਗੱਲ ਬਣ ਗਈ ਫਿਰ ਤੇ ਉਧਰ ਉਸਨੂੰ ਪਤਾ ਹੀ ਹੈ ਇਸ ਏਰੀਏ ਤੇ ਜਿਹਦਾ ਆਪਾਂ ਕੀ ਪੜ੍ਹਦੇ ਹੁੰਦੇ ਹਾਂ ਆਪਾਂ ਪਹਿਲਾਂ ਪੜ੍ਹ ਰਹੇ ਸੀ ਰੈਨੇਸੈਂਸ ਆਪਾਂ ਰੈਨੇਸੈਂਸ ਪੜ੍ਹਿਆ ਸੀਗਾ ਵੀ ਥੱਲੇ ਆ ਤੁਰਕੀ ਵਾਲਾ ਏਰੀਆ ਆ ਗਿਆ ਕੋਨਸਟੈਂਟੀਨੋਪਲ ਆ ਗਿਆ ਤੇਰੀ ਪੈਂਦਾ ਕਿਉਂ ਨਹੀਂ ਹੋਏ ਹਾਂ ਜਿਵੇਂ ਕੋਨਸਟੈਂਟੀਨੋਪਲ ਤੁਰਕੀ ਅਤੇ ਓਟੋਮੈਨ ਅੰਪਾਇਰ ਇਹ ਸਾਰਾ ਓਟੋਮੈਨ ਅੰਪਾਇਰ ਦੇ ਥੱਲੇ ਸੀ ਆਹ ਸਾਰਾ ਜਿਹੜਾ ਪ੍ਰੰਗ ਕੀਤਾ ਗਿਆ ਹੈ ਇਹ ਸਾਰਾ ਓਟੋਮੈਨ ਅੰਪਾਇਰ ਦੇ ਅੰਡਰ ਹੈ ਓਟੋਮੈਨ ਅੰਪਾਇਰ ਉਹੀ ਹੈ ਜਿਹੜਾ 1453 ਦੇ ਵਿੱਚ ਇੱਥੇ ਅਸਟੈਬਲਿਸ਼ ਹੋਇਆ ਸੀ ਜ਼ਿਆਦਾ ਨਾ ਜਦੋਂ ਓਟੋਮਨ ਤੁਰਕ ਆਏ ਸੀ ਇੱਥੋਂ ਕ੍ਰਿਸਚਨ ਉੱਡ ਕੇ ਫਿਰ ਇੱਧਰ ਵਗ ਗਏ ਸੀ ਇਟਲੀ ਦੁਬਾਰੇ ਫਿਰ ਇੱਥੇ ਫਿਰ ਰੈਨੇਸੈਂਸ ਆਇਆ ਸੀ ਇਟਲੀ ਦੇ ਵਿੱਚ ਯਾਦ ਹੈ ਸੋ ਉਹਨਾਂ ਦਾ ਰਾਜ ਸਟਾਰਟ ਹੋ ਗਿਆ ਸੀ
ਸੋ 1900s ਦੇ ਵਿੱਚ ਉਹ ਓਟੋਮਨ ਅੰਪਾਇਰ ਟੁੱਟ ਗਿਆ। ਓਟੋਮਨ ਅੰਪਾਇਰ ਟੁੱਟ ਗਿਆ ਤੇ ਇੱਥੇ ਜਿਹੜੇ ਨਿੱਕੇ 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 ਮੁਲਕ ਬਣ ਗਏ, ਬਸਤਰ ਪੈਣ ਲੱਗ ਗਿਆ ਪੜਾਕਾ। ਬਿਕੋਜ਼ ਪਹਿਲਾਂ ਸਾਰਾ ਏਰੀਆ ਇਹ ਇੱਕ ਪਾਵਰ ਦੇ ਅੰਡਰ ਸੀ, ਹੁਣ ਇੱਥੇ ਸੈਂਕੜੇ ਪਾਵਰਾਂ ਆ ਗਈਆਂ। ਜਬ ਤਾਂ ਖੜਾ ਹੋਣੇ ਸੀ, ਆਹ ਦੇਖੋ ਹੁਣ ਕੀ ਲਿਖਿਆ, ਗਮਾ ਜਾਂਦਾ। ਇਨ 1900s ਓਟੋਮਨ ਅੰਪਾਇਰ ਵਾਸ ਔਨ ਰੈਪਿਡ ਡਿਕਲਾਈਨ, ਓਟੋਮਨ ਅੰਪਾਇਰ ਡੁੱਬਦਾ ਜਾ ਰਿਹਾ ਹੈ। Some of Balkan groups had already broken. So Balkan group ਫਿਰ ਟੁੱਟਣ ਲੱਗ ਗਿਆ ਜਦੋਂ ਓਟੋਮਨ ਅੰਪਾਇਰ ਆਪ ਹੀ ਡੁੱਬਣ, ਜਿਵੇਂ ਮੁਗਲ ਅੰਪਾਇਰ ਹੈ, ਮੁਗਲ ਅੰਪਾਇਰ ਜਦੋਂ ਔਰੰਗਜ਼ੇਬ ਤੋਂ ਡੁੱਬਣ ਲੱਗਿਆ ਤਾਂ ਸਾਰੇ ਆਜ਼ਾਦ ਹੋ ਗਏ। ਹੈਦਰਾਬਾਦ ਦਾ ਪਹਿਲਾ ਨਿਜ਼ਾਮ, ਬੰਗਾਲ ਦਾ ਪਹਿਲਾ ਨਵਾਬ, ਸਾਰੇ ਪੜ੍ਹਦੇ ਨਹੀਂ ਹੁੰਦੇ, ਕੁੱਲ ਮਿਲਾ ਕੇ ਉਹ ਹਾਲ ਇੱਥੇ ਹੋ ਗਿਆ। ਐਂਡ ਫਾਰਮਡ ਨਿਊ ਕੰਟਰੀਜ਼ ਜਿਵੇਂ ਕਿ ਗ੍ਰੀਸ, ਸਰਬੀਆ, ਬੁਲਗਾਰੀਆ, ਮੌਂਟੀਨੇਗਰੋ। ਸੋ ਕੁੱਲ ਮਿਲਾ ਕੇ ਸਿਰਾ ਲੱਗ ਗਿਆ, ਬਈ ਓਏ ਕਿਆ ਬਾਤਾਂ ਹੀ ਹੋ ਗਈਆਂ, ਇੰਨੇ ਇੰਨੇ ਮੁਲਕ ਬਣ ਲੱਗ ਗਏ। ਫਿਰ ਅਖੀਰਕਾਰ ਹੁਣ ਹਰ ਇੱਕ ਕੰਟਰੀ ਕੀ ਚਾਹੁੰਦੀ ਹੈ, ਦੇਸ਼ ਭਗਤੀ ਦੀ ਭਾਵਨਾ ਕੀ ਹੈ, ਵੀ ਸਾਡਾ ਮੁਲਕ ਐਡਾ ਕੀ ਹੈ, ਵਧਾਓ। ਹਰ ਇੱਕ ਕੰਟਰੀ ਚਾਹੁੰਦੀ ਹੈ ਵੀ ਕਬਜ਼ਾ ਲੈਣਾ, ਆਪਦੀਆਂ ਬਾਉਂਡਰੀਆਂ ਵਧਾਉਣੀਆਂ। ਆਈ ਫਿਰ ਆਪਣਾ ਸਰਬੀਆ, ਸਰਬੀਆ ਕੀ ਚਾਹੁੰਦਾ ਵੀ ਮੈਂ ਸਾਰਾ ਜਿਹੜਾ ਬਲਕਾਨ ਪੈਨਿਨਸੂਲਾ ਦੇ ਵਿੱਚ ਜਿੰਨੇ ਵੀ ਸਲੈਵਿਕ ਲੋਕ ਹੈ ਉਹਦਾ ਮਿਲ ਕੇ ਮੈਂ ਕੀ ਬਣਾਵਾਂ, ਸਰਬੀਆ। ਸਰਬੀਆ ਦਾ ਮੇਨ ਮਕਸਦ ਸੀ ਮੈਂ ਯੁਗੋ ਸਲਾਵੀਆ ਸਟੈਬਲਿਸ਼ ਕਰਨਾ। ਯੁਗੋ ਸਲਾਵੀਆ ਮਤਲਬ ਹੁੰਦਾ ਹੈ ਸਦਰਨ ਸਲੈਵਿਕ ਕੰਟਰੀ। ਕਿਆ ਬਾਤ ਹੈ, ਐਡਾ ਸਿਰਾ ਇਮ ਸਰਬੀਆ ਨੇ ਚੱਕ ਲਿਆ, ਕਿੱਦਾਂ ਜਿਹਾ ਮੁਲਕ ਹੈ ਪਤੰਦਰ, ਸਿਰਾ ਲਾ ਗਿਆ। ਸਰਬੀਆ ਚਾਹੁੰਦਾ ਹੈ ਵੀ ਮੈਂ ਸਾਰੇ ਸਲੈਵ ਜੋੜ ਕੇ ਇੱਕ ਬਲਕਾਨ ਪੈਨਿਨਸੂਲਾ ਦੇ ਵਿੱਚ ਸਲੈਵਿਕ ਕੰਟਰੀ ਬਣਾਵਾਂ। ਇਸ ਚੀਜ਼ ਨੂੰ ਸਪੋਰਟ ਕਿਹਨੇ ਕਰਤਾ, ਰਸ਼ੀਆ ਨੇ, ਕਿਉਂਕਿ ਰਸ਼ੀਆ ਇੱਕ ਆਪ ਸਲੈਵਿਕ ਹੈ। ਸੋ ਉਹਨੂੰ ਐਂ ਲੱਗਿਆ ਵੀ ਠੀਕ ਹੈ, ਉਹ ਵੀ ਆਪਣੇ ਵਾਸਤੇ ਵਧੀਆ ਕੰਮ ਕਰਨ ਨੂੰ ਤਿਆਰ ਹੈ। ਉਹਨੂੰ ਐਂ ਵੀ ਸਰਬੀ ਨੂੰ, ਸਾਰੇ ਨੂੰ ਸਲੈਬ ਨੂੰ ਜੋੜ ਕੇ ਮੁਲਕ ਬਣਾਉਣ ਦੇ, ਮੁੜ ਕੇ ਸਰਬੀ ਨੂੰ ਚੱਕ ਕੇ ਜੇਬੀ ਚ ਪਾ ਲਾਂਗੇ। ਮੈਂ ਵੀ ਮੈਂ ਵੱਡਾ ਭਰਾ ਆ ਗਿਆ ਸਲੈਬਸ ਦਾ, ਇਹਨੇ ਤਾਂ ਸਪੋਰਟ ਕਰਤਾ। ਰਸ਼ੀਆ ਸਪੋਰਟਡ ਦਾ ਸਰਬੀ ਨੈਸ਼ਨਲਿਜ਼ਮ ਬਿਕੋਜ਼ ਰਸ਼ੀਆ ਇਟਸੈਲਫ ਵਾਸ ਮੋਸਟਲੀ ਸਲੈਵਿਕ ਨੇਸ਼ਨ। ਤਾਂ ਕਿਆ ਬਾਤ ਹੀ ਹੋ ਗਈ। ਬਟ ਇਹ ਤੇ ਇਤਰਾਜ਼ ਫਿਰ ਕਿਹਨੂੰ ਆ ਗਿਆ, ਇਹ ਤੇ ਇਤਰਾਜ਼ ਆ ਗਿਆ ਜਿਹੜੇ ਉੱਪਰ ਆ ਬੈਠੇ ਹੈ, ਆ ਬੈਠੇ ਹੈ। ਇਹਨੂੰ ਐਂ ਵੀ ਸਾਡੇ ਫਿਰ ਅੰਪਾਇਰ ਨੂੰ ਇੱਥੇ ਇੱਕ ਵੱਡਾ ਅੰਪਾਇਰ ਬਣ ਜੂਗਾ ਸਲੈਵਿਕ ਕੰਟਰੀ ਦਾ, ਕਿ ਸਾਨੂੰ ਚੁਣੌਤੀ ਦੇਣਗੇ। ਉੱਤੋਂ ਜਿਹੜੇ ਸਾਡੇ ਮੁਲਕ ਦੇ ਵਿੱਚ ਇਸ ਅੰਪਾਇਰ 'ਚ ਸਲੈਵਿਕ ਲੋਕ ਹੈ ਉਹ ਵਿਦਰੋਹ ਕਰ ਦੇਣਗੇ। ਸੋ ਇਹਨੇ ਇਤਰਾਜ਼ ਕਰਤਾ ਭਾਈ। ਇੱਥੇ ਫਿਰ ਸਰਬੀਆ ਤੇ ਆਸਟਰੀਆ ਹੰਗਰੀ ਦਾ ਇੱਟ ਕੁੱਤੇ ਦਾ ਵੈਰ ਸਟਾਰਟ ਹੋ ਗਿਆ। ਬਿਕੋਜ਼ ਆਸਟਰੀਆ ਹੰਗਰੀ ਸਰਬੀਆ ਦੇ ਇਸ ਸਟੈਪ ਤੋਂ ਖੁਸ਼ ਨਹੀਂ ਸੀਗਾ, ਭਿੜਨ ਲੱਗ ਗਏ। ਬਸ ਇਹ ਬਣ ਗਈ ਗੱਲ, ਹੁਣ ਵਰਲਡ ਵਾਰ ਤਿਆਰ ਹੋ ਰਿਹਾ ਹੈ, ਬਹੁਤ ਧਿਆਨ ਨਾਲ ਸੁਣਨਾ। ਹਾਂ, ਆਸਟਰੀਆ ਦਾ ਹੰਗਰੀ ਹੈ, ਆਸਟਰੀਆ ਹੰਗਰੀ ਫੈਲਟ ਥਰੈਟਨਡ, ਉਹ ਥਰੈਟਨਡ ਹੋ ਕੇ ਡਰ ਗਿਆ ਬਾਈ ਸਰਬਸ, ਬਿਕੋਜ਼ ਇਟ ਹੈਡ ਲਿਟਲ ਸਲੈਵਿਕ ਪਾਪੂਲੇਸ਼ਨ। ਜੋ ਉਹਨਾਂ ਦੇਸ਼ ਦੇ ਵਿੱਚ ਵੀ ਸਲੈਵਿਕ ਪਾਪੂਲੇਸ਼ਨ ਹੈ, ਵਿਚ ਕੁੱਡ ਬ੍ਰੇਕ ਅਵੇ ਫਰੋਮ ਇਟ, ਸਮਝ ਗਏ। ਸੋ ਇੱਥੇ ਪੈ ਗਿਆ ਬਬਾਲ, ਹੁਣ ਇੱਥੇ ਜੱਬ ਖੜਾ ਹੋ ਗਿਆ। ਹੁਣ ਜਦੋਂ ਸਰਬੀਆ ਕੰਮ ਕਰਨ ਲੱਗ ਗਿਆ, ਸਰਬੀਆ ਵਿੱਚ ਕਾ ਬਾਉਡੀ ਬੜੀ ਪੇਪਰ ਹਿਸਾਬ ਨਾਲ ਕੀਮਤੀ ਹੈ, ਬਹੁਤ ਚਾਂਸ ਆ ਪੇਪਰ ਚ ਆਉਣ ਦਾ। 1901 ਦੇ ਵਿੱਚ ਉੱਥੇ ਇੱਕ ਕ੍ਰਾਂਤੀਕਾਰੀ ਆਪਾਂ ਕਹਿੰਦੇ ਸੀਕਰਟ ਗਰੁੱਪ ਬਣ ਗਿਆ, ਦਾ ਮੈਂਬਰਸ ਆਫ ਸਰਬੀਅਨ ਆਰਮੀ ਨੇ ਕ੍ਰੀਏਟ ਕਰ ਲਿਆ ਇੱਕ ਸੀਕਰਟ ਗਰੁੱਪ, ਜਿਹਦਾ ਨਾਮ ਕੀ ਹੈ, ਬਲੈਕ ਹੈਂਡ। ਬੜਾ ਕੀਮਤੀ ਪੁਆਇੰਟ ਹੈ। ਹੁਣ ਇਸੇ ਬਲੈਕ ਹੈਂਡ ਦੇ ਮੈਂਬਰ ਨੇ ਜੱਬ ਖੜਾ ਕਰ ਦੇਣਾ ਹੈ। ਬਟ ਤੁਹਾਨੂੰ ਲੱਗਦਾ ਵੀ ਸਰਬੀਆ ਆਪਦੇ ਮਕਸਦ 'ਚ ਇੰਨਾ ਈਜ਼ਲੀ ਸਕਸੈਸਫੁਲ ਹੋ ਜੂਗਾ? ਜਦੋਂ ਇਹਨਾਂ ਨੇ ਡਿਕਲੇਰੇਸ਼ਨ ਕਰਤਾ, ਬਸ ਫਿਰ ਬਲਕਾਨ ਏਰੀਆ ਦੇ ਵਿੱਚ ਫਿਰ ਦੋ ਯੁੱਧ ਹੋ ਗਏ। ਬੱਚੋ ਉਹ ਆਪਣੇ ਵਾਸਤੇ ਰੈਲੀਵੈਂਟ ਹੈ, ਉਹ ਅਲੱਗ ਟੌਪਿਕ ਆ, ਵਰਲਡ ਵਾਰ ਤੋਂ ਅਲੱਗ ਟੌਪਿਕ ਹੁੰਦਾ ਬਲਕਾਨ ਵਾਰਸ। ਸੋ ਵਰਲਡ ਵਾਰ ਤੋਂ ਪਹਿਲਾਂ ਦੋ ਕੀ ਹੋ ਗਏ, ਬਲਕਾਨ ਵਾਰਸ ਹੋਣ ਜਾ ਰਹੇ ਹੈ। ਉਹ ਵੀ ਕਾਰਨ ਹੈ, ਉਹ ਵੀ ਕਾਰਨ ਹੈ, ਬਿਕੋਜ਼ ਇਹ ਕਾਰਨ ਇਸ ਪੁਆਇੰਟ ਤੋਂ ਬਾਅਦ ਸਭ ਤੋਂ ਖਫਾ ਕੌਣ ਹੈ, ਆਸਟਰੀਆ ਹੰਗਰੀ ਹੈ। ਸੋ ਆਸਟਰੀਆ ਹੰਗਰੀ ਨੇ ਕੀ ਕੀਤਾ ਵੀ ਜਦੋਂ ਇਹ ਬਲਕਾਨ ਅੰਪਾਇਰ ਇੱਥੇ ਬਣਾਉਣਗੇ, ਉਹਨੇ ਪਤੰਦਰ ਨੇ ਥੱਲੇ ਆ ਕੇ ਕੀ ਹੈ ਆਪਣਾ ਮੌਂਟੀਨੇਗਰੋ ਹੈ, ਬੋਸਨੀਆ ਹਰਜ਼ੇਗੋਵਿਨੀ ਹੈ, ਇਸ ਏਰੀਏ ਤੇ ਕਬਜ਼ਾ ਕਰ ਲਿਆ। ਆਸਟਰੀਆ ਹੰਗਰੀ ਨੇ ਪਹਿਲੇ ਹੀ ਵੀ ਆ ਜਾ, ਹੁਣ ਉੱਥੇ ਸਰਬੀਆ ਵਾਲੇ ਖਿੱਚ ਗਏ, ਬੜਾ ਚੱਕਰ ਪੈ ਗਿਆ। ਆ ਦੇਖੋ ਇਹਨੂੰ 1908, ਇਹ ਹੁਣ ਸਾਰੇ ਈਵੈਂਟ ਤਿਆਰ ਹੋ ਰਹੇ ਆ ਵਰਲਡ ਵਾਰ ਦੇ। 1908 ਵਿੱਚ ਆਸਟਰੀਆ ਨੇ ਅਨੈਕਸਡ ਕਬਜ਼ਾ ਦ ਬੋਸਨੀਆ ਹਰਜ਼ੇਗੋਵਿਨੀਆ, ਤੇ ਜਿਹੜੇ ਇਹ ਬੋਸਨੀਆ ਹਰਜ਼ੇਗੋਵਿਨੀਆ ਪ੍ਰੋਵਿੰਸ ਹੈ, ਇਹਦੇ ਅੱਖ ਸਰਬੀਆ ਧਰੀ ਬੈਠਾ ਸੀ ਵੀ ਪਹਿਲਾਂ ਆਪਾਂ ਇਹ ਜੋੜਾਂਗੇ, ਵੱਡਾ ਹੋ ਜੂ ਬਾਰਡਰ ਤੇ, ਫਿਰ ਆਪਾਂ ਵਧੀਆ ਐਕਸਪੈਂਡ ਕਰਾਂਗੇ। ਸੋ ਕੁਵੈਟਡ ਮਤਲਬ ਇਹ ਵੀ ਲੋਭੀ ਸੀ, ਬੀਸੀ ਵੀ ਜਿੱਤਣਾ, ਤੇ ਵਰਾਲ ਸੋ ਕੁਵੈਟਡ ਬਾਈ ਸਰਬੀਆ ਵਿੱਚ ਹੈਡ ਦੀ ਬੈਕਿੰਗ ਆਫ ਰਸ਼ੀਆ। ਸਰਬੀਆ ਨੂੰ ਕੌਣ ਬੈਕ ਕਰ ਰਿਹਾ ਹੈ, ਯਾਦ ਰੱਖਣਾ ਹੈ, ਸਰਬੀਆ ਦੇ ਪਿੱਛੇ ਕੌਣ ਖੜਾ ਹੈ, ਰਸ਼ੀਆ।
ਰਸ਼ੀਆ ਫੂਕ ਛਕਾਉਂਦਾ ਹੈ ਕਿ ਕੋਈ ਵੀ ਤੇਰੇ ਮਗਰ ਹੈਗੀ ਹੈ ਕਾਊਂਟਰ ਦੈ ਚੱਕ ਦੇ ਫੱਟੇ ਚੱਲ ਮੇਰਾ ਭਾਈ। ਕੁੱਲ ਮਿਲਾ ਕੇ ਉੱਧਰ ਰਸ਼ੀਆ ਦੇ ਜਦੋਂ ਆਸਟਰੀਆ ਨੇ ਇੰਨਾ ਵੱਡਾ ਕਾਂਡ ਕਰਤਾ ਤਾਂ ਰਸ਼ੀਆ ਨੇ ਫਿਰ ਇਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਕਿਹਨੂੰ ਆਸਟਰੀਆ ਹੰਗਰੀ ਨੂੰ। ਹੁਣ ਆਸਟਰੀਆ ਹੰਗਰੀ ਦਾ ਸਹਿਯੋਗੀ ਕੌਣ ਹੈ ਤਾਂ ਜਰਮਨੀ। ਤਾਂ ਜਰਮਨੀ ਨੇ ਫਿਰ ਆਸਟਰੀਆ ਹੰਗਰੀ ਨੂੰ ਕਹਿਤਾ ਕਿ ਘਬਰਾਣਾ ਤੇਰੇ ਨਾਲ ਮੈਂ ਖੜਾ। ਚੱਕ ਬਣ ਗਈ ਗੱਲ ਜਬ ਖੜਾ ਹੋਈ ਜਾਂਦਾ। ਰਸ਼ੀਆ ਨੇ ਥ੍ਰੈਟਨਡ ਕਰਤਾ ਟੂ ਸਟਾਰਟ ਅ ਵਾਰ ਅਗੇਂਸਟ ਆਸਟਰੀਆ, ਕਬਜ਼ਾ ਕਿਵੇਂ ਕੀਤਾ ਮੁਲਕ ਤੇ ਅਨੈਕਸੇਸ਼ਨ। ਬਟ ਜਰਮਨੀ ਨੇ ਓਪਨ ਸਪੋਰਟ ਦੇਤੀ ਆਪਣੇ ਆਸਟਰੀਆ ਨੂੰ ਟੂ ਰੀਟਰੀਟ ਵੀ ਚੱਕ ਦੇ ਫਟੇ। ਜਦੋਂ ਭਾਈ ਜਰਮਨੀ ਨੇ ਸਪੋਰਟ ਦਿੱਤੀ ਆਸਟਰੀਆ ਨੂੰ ਉਹ ਤੇਰੀ ਪਹਿਲੀ ਸੱਟ ਬਚ ਗਿਆ, ਚੱਲ ਪੀਸੀ ਵਰਲਡ ਵਾਰ। ਜਦੋਂ ਭਾਈ ਜਰਮਨੀ ਨੇ ਸਪੋਰਟ ਦਿੱਤੀ ਕਿਹਨੂੰ ਆਸਟਰੀਆ ਨੂੰ ਤਾਂ ਰਸ਼ੀਆ ਕੇਰਾਂ ਪਿੱਛੇ ਹਟ ਗਿਆ। ਉਹਨੂੰ ਪਤਾ ਹੈ ਕਿ ਰਸ਼ੀਆ ਸੋਰੀ ਜਰਮਨੀ ਜਿਹੜੀ ਆਰਮੀ ਹੈ ਵੈਲ ਇਕੁਇਪਡ ਆਰਮੀ ਹੈ, ਟੋਪ ਕਲਾਸ ਆਰਮੀ ਹੈ, ਸਭ ਤੋਂ ਵੱਧ ਸਟੈਂਡਿੰਗ ਆਰਮੀ ਜਰਮਨੀ ਕੋਲ ਸੀ। ਉਹਨੂੰ ਪਤਾ ਲੱਗ ਗਿਆ ਰਸ਼ੀਆ ਨੂੰ ਛੱਡ ਪਰਾਂ ਹਾਲੇ ਕਾਹਨੂੰ ਕੰਮ ਜਾ ਵਧਾਉਣਾ। ਸੋ ਇਸੇ ਨਹੀਂ ਤਾਂ ਰਸ਼ੀਆ ਇੱਥੇ ਅੱਖਾਂ ਦਿਖਾਉਣ ਲੱਗ ਗਿਆ ਸੀ ਆਸਟਰੀਆ ਨੂੰ। ਪਰ ਤੁਹਾਨੂੰ ਪਤਾ ਹੀ ਹੈ ਟ੍ਰਿਪਲ ਅਲਾਇੰਸ ਕਿਹਦਾ ਬਣਿਆ, ਜਰਮਨੀ ਆਸਟਰੀਆ ਹੰਗਰੀ ਤੇ ਇਟਲੀ। ਸੋ ਟ੍ਰਿਪਲ ਅਲਾਇੰਸ ਕੰਮ ਆਇਆ ਕਿ ਨਹੀਂ ਆ ਗਿਆ। ਦੂਜੇ ਪਾਸੇ ਸਰਬੀਆ ਨੂੰ ਸਪੋਰਟ ਕੌਣ ਕਰ ਰਿਹਾ, ਰਸ਼ੀਆ। ਰਸ਼ੀਆ ਦੋਸਤ ਵੈਸੇ ਫਰਾਂਸ ਹੈ, ਬਟ ਫਰਾਂਸ ਤੇ ਬ੍ਰਿਟੇਨ ਹਜੇ ਬੋਲ ਨਹੀਂ ਰਹੇ, ਉਹਨਾਂ ਨਾਲ ਤੁਸੀਂ ਨਿਬੇੜ ਲਓ ਪਹਿਲਾਂ, ਬਾਅਦ ਚ ਆਪਾਂ ਦੇਖਦੇ ਹਾਂ ਕੀ ਬਣਦਾ। ਸੋ ਕੁੱਲ ਮਿਲਾ ਕੇ ਜਦੋਂ ਇੱਥੇ ਆ ਸਾਰਾ ਚੱਕਰ ਪੈ ਗਿਆ, ਰਸ਼ੀਆ ਬ੍ਰਿਟੇਨ ਰਸ਼ੀਆ ਇੱਥੇ ਰਸ਼ੀਆ ਆਸਟਰੀਆ ਹੰਗਰੀ ਜਰਮਨੀਆ ਜਰਮਨੀ ਸਰਬੀਆ। ਸੋ ਇੱਥੇ ਪੂਰਾ ਹੱਲਾ ਗੁੱਲਾ ਮੱਚ ਗਿਆ, ਇੱਥੇ ਬਾਹਲਾ ਵਿਦਰੋਹ ਹੋ ਗਿਆ, ਲੱਖਾਂ ਲੋਕ ਇੱਥੇ ਮਰਨ ਲੱਗ ਗਏ। ਮਤਲਬ ਇਹ ਤੋਂ ਬਾਅਦ ਆਪਣੇ ਬਲਕਾਨ ਏਰੀਏ ਦੇ ਵਿੱਚ ਦੋ ਵਾਰਸ ਹੋ ਗਏ, ਦੋ ਲੜਾਈਆਂ ਹੋ ਗਈਆਂ। ਬੱਚਿਓ ਇਹ ਸਭ ਤੋਂ ਵੱਡਾ ਚੱਕਰ ਪੈ ਗਿਆ, ਇਹ ਸਭ ਤੋਂ ਵੱਡਾ ਕੀ ਪੈ ਗਿਆ, ਚੱਕਰ ਪੈ ਗਿਆ। ਸਮਝ ਗਏ? ਤਾਂ ਕੁੱਲ ਮਿਲਾ ਕੇ ਹੁਣ ਬਲਕਾਨ ਵਾਰ ਤੋਂ ਬਾਅਦ ਜਿਹੜਾ ਫਿਰ ਆਸਟਰੀਆ ਹੰਗਰੀ ਹੈ ਬੜਾ ਵੱਡਾ ਅੰਪਾਇਰ ਸੀ। ਸੋ ਇਹਦੇ ਵਿੱਚ ਉਹ ਕੀ ਹੈ, ਬਲਿੱਟੀ ਤੁਰੀ ਗਏ ਬਲਕਾਨ ਏਰੀਏ 'ਚ, ਮਤਲਬ ਬੰਬਾਰੀ ਕਰੀ ਗਏ। ਬੰਬਾਰੀ ਪਹਿਲਾਂ ਤਾਂ ਇਹ ਸੀ ਵੀ ਚਲੋ ਠੀਕ ਹੈ ਵੀ ਇਹ ਬਲਕਾਨ ਜਿਹੜੇ ਵਾਰ ਹੈ ਵੀ ਇਹ ਇਸ ਏਰੀਏ ਤੱਕ ਹੀ ਸੀਮਤ ਰਹਿਣਗੇ, ਬਟ ਇਹ ਵਰਲਡ ਵਾਰ ਦਾ ਰੂਪ ਲੈ ਲੈਣਗੇ, ਹੌਲੀ ਹੌਲੀ ਲੈ ਲੈਣਗੇ। ਸਮਝਦੇ ਆਪਾਂ ਕਿਵੇਂ? ਹੁਣ ਜਦੋਂ ਇੱਥੇ ਜੰਬ ਖੜਾ ਹੋ ਗਿਆ ਨਾ, ਫਿਰ ਜਿਹੜਾ ਆਸਟਰੀਆ ਹੰਗਰੀ ਦਾ ਅਗਲਾ ਰਾਜਾ ਬਣੂਗਾ ਜਿਹਨੂੰ ਉੱਤਰ ਅਧਿਕਾਰ ਕਹਿੰਦੇ ਹੈ, ਉਹਦਾ ਨਾਮ ਸੀ ਫਰਡੀਨੈਂਡ, ਉਹਦੀ ਵਾਈਫ ਸੀ ਸੋਫੀ। ਤੁਹਾਨੂੰ ਮੈਂ ਨਾ ਦਿਖਾ ਦਾਂ ਇੱਕ ਵਾਰੀ, ਤੁਹਾਨੂੰ ਔਖਾ ਹੋ ਜਾਂਦਾ ਸੁਣਨਾ। ਫਰਡੀਨੈਂਡ ਤੇ ਸੋਫੀ ਬਲਕਾਨ ਵਾਰ ਦੇ ਵਿੱਚ ਜਿਹੜਾ ਮੁਲਕਾਂ ਦੇ ਵਿੱਚ ਭਾਈ ਨੁਕਸਾਨ ਹੋ ਗਿਆ ਸੀ ਬਹੁਤ ਭਾਰੀ ਮਾਤਰਾ ਦੇ ਵਿੱਚ, ਉਹਦਾ ਮਤਲਬ ਐ ਸਰਵੇ ਕਰਨ ਵਾਗੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਗੇ, ਜਦੋਂ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਐ ਓਪਨ ਕਾਰ ਚ ਗਿਆ ਸੀ ਕਾਫਿਲਾ ਇਹਨਾਂ ਦਾ ਐ ਸੁਣਦੇ ਫਿਰਦੇ ਆ ਨਾ, ਉਦੋਂ ਫਿਰ ਸਰਬੀਆ ਦਾ ਜਿਹੜਾ ਇੱਕ ਸੀਕ੍ਰੇਟ ਆਰਮੀ ਗਰੁੱਪ ਬਣਾਇਆ ਸੀਗਾ ਬਲੈਕ ਹੈਂਡ, ਉਹਦੇ 19 ਸਾਲਾਂ ਦੇ ਮੁੰਡੇ ਨੇ ਜਿਹਦਾ ਨਾਮ ਕੀ ਹੈ, ਪ੍ਰਿੰਸਿਪ, ਆ ਮੂਹਰੇ ਬੋਲ ਪਿਓ ਗੈਬਰੀਲੋ ਪ੍ਰਿੰਸਿਪ, ਇਹਨੇ ਉਸ ਬੰਦੇ ਦੇ ਆਉਣ ਵਾਲੇ ਨੈਕਸਟ ਰਾਜੇ ਦੇ ਗੋਲੀ ਮਾਰੀ ਪਤੰਦਰ ਨੇ, ਬਸ ਪੈ ਗਿਆ ਫਿਰ ਜੱਬ। ਇਹ ਸਭ ਤੋਂ ਵੱਡੀ ਚਿੰਗਾਰੀ ਹੈ, ਇਹ ਸਭ ਤੋਂ ਲਾਸਟ ਚਿੰਗਾਰੀ ਹੈ ਜਿਸ ਤੋਂ ਬਾਅਦ ਫਿਰ ਆਸਟਰੀਆ ਹੰਗਰੀ ਨੇ ਕਹਿਤਾ ਵੀ ਹੁਣ ਤਾਂ ਸਾਡਾ ਸਬਰ ਟੁੱਟ ਗਿਆ, ਰਾਜੀ ਮਾਰਤਾ ਅਗਲਾ ਪਤੰਦਰਾਂ ਨੇ। ਆਸਟਰੀਆ ਹੰਗਰੀ ਨੇ ਫਿਰ ਸਰਬੀਆ ਨੂੰ ਸਿੱਧੇ ਹੀ ਕਹਿਤਾ ਵੀ ਸੋਡਾ ਬੰਦਾ ਬਲੈਕ ਹੈਂਡ, ਸੋਡੀ ਸੁਸਾਇਟੀ ਹੈ, ਸੋਡਾ ਸੀਕ੍ਰੇਟ ਗਰੁੱਪ ਹੈ, ਵੀ ਅਸੀਂ ਇਨਵੈਸਟੀਗੇਸ਼ਨ ਕਰਨ ਵਾਸਤੇ ਸਰਬੀਆ ਦੇ ਵਿੱਚ ਐਂਟਰੀ ਕਰਨ ਜਾ ਰਹੇ ਹਾਂ। ਸਰਬੀਆ ਸਰਕਾਰ ਨੇ ਉੱਥੋਂ ਲੋਕਾਂ ਨੇ ਮਨਾ ਕਰਤਾ ਵੀ ਜਿਹਨੇ ਮਾਰਿਆ ਅੜੀ ਉਹਨੂੰ ਚੱਕ ਲਓ, ਸਾਡੀ ਸੰਸਥਾ ਤਾਂ ਹੈ ਨਹੀਂ, ਸਾਡਾ ਬੰਦਾ ਤਾਂ ਹੈ ਨਹੀਂ, ਬਟ ਹੁਣ ਐਂ ਕਹੇ ਤੋਂ ਨਹੀਂ ਸਰਦਾ। ਇਸ ਘਟਨਾ ਤੋਂ ਬਾਅਦ ਜਰਮਨੀ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਵੀ ਜੇ ਤੁਸੀਂ ਹੁਣ ਐਕਸ਼ਨ ਲਿਆ ਨਾ, ਇਹ ਕੱਲ੍ਹ ਨੂੰ ਤੁਹਾਡੇ ਘਰੇ ਵਰ ਕੇ ਮਾਰਨਗੇ, ਵੀ ਇਹਦੇ ਨਿੱਕੇ ਮੁਲਕ ਦੇ ਬੰਦੇ ਨੇ ਤੁਹਾਡੇ ਆਉਣ ਵਾਲੇ ਰਾਜ ਨਹੀਂ ਮਾਰਤਾ ਯਾਰ, ਬੜਾ ਚੱਕਰ ਪੈ ਗਿਆ। ਸੋ ਕੁੱਲ ਮਿਲਾ ਕੇ ਇਹ ਸਭ ਤੋਂ ਵੱਡੀ ਚਿੰਗਾਰੀ ਹੈ। ਉਦੋਂ ਬਾਅਦ ਫਿਰ ਆਸਟਰੀਆ ਹੰਗਰੀ ਨੇ ਸਰਬੀਆ ਨੂੰ ਅਲਟੀਮੇਟਮ ਦਿੱਤਾ ਸੀਗਾ, ਦੱਸੋ ਅਸੀਂ ਇਨਵੈਸਟੀਗੇਸ਼ਨ ਕਰਨ ਕਦੋਂ ਆਏਗੇ। ਉਹਨਾਂ ਨੇ ਜਵਾਬ ਦਿੱਤਾ ਕਿ ਆਸਟਰੀਆ ਹੰਗਰੀ ਨੇ ਅਟੈਕ ਲਾਂਚ ਕਰਤਾ ਸਰਬੀਆ 'ਤੇ। ਇਹਨੂੰ ਕਹਿੰਦੇ ਹੈ ਵਰਲਡ ਵਾਰ 1 ਦੀ ਸ਼ੁਰੂਆਤ। ਬਸ ਆਹ ਚੀਜ਼ ਹੈ ਜਿਹਦੇ ਆਪਾਂ 40 ਮਿੰਟ ਲਾਤੇ, ਵਰਲਡ ਵਾਰ 1 ਦੀ ਸ਼ੁਰੂਆਤ ਕਦੋਂ ਹੁੰਦੀ ਹੈ, ਸਾਰਾ ਪੜ੍ਹਦੇ ਹਾਂ, ਪਹਿਲਾਂ ਪੜ੍ਹ ਲੈਣ ਪੜ੍ਹ ਲਈਏ। ਇੰਨਾ ਕੁਛ ਹੋ ਗਿਆ, ਵਾਰ ਵਗੈਰਾ ਹੋ ਗਈ। ਹੁਣ ਜਦੋਂ ਵਾਰ ਵਗੈਰਾ ਹੁੰਦੀ ਹੈ
ਤਾਂ ਓਬਵੀਅਸ ਦੁਸ਼ਮਣੀਆਂ ਕੱਟੜ ਹੋ ਗਈਆਂ। ਹੁਣ ਇੰਡੀਆ ਪਾਕਿਸਤਾਨ ਦੁਸ਼ਮਣੀਆਂ ਕਿੰਨੀਆਂ ਕੱਟੜ ਬਣ ਗਈਆਂ, ਗੱਲ ਗੱਲ 'ਤੇ ਕੁਝ ਪੁੱਠਾ ਬੋਲਣਾ, ਏਰੀਆ 'ਤੇ ਕਬਜ਼ੇ ਦੇ ਗੱਲਾਂ ਕਰਨੀਆਂ, ਜੇ ਉਹ ਕੱਟੜ ਤਾਂ ਵੱਧ ਹੀ ਜਾਂਦੀ ਹੈ। ਸੋ ਇਸ ਟੈਂਸ ਐਟਮੋਸਫੀਅਰ ਦੇ ਵਿੱਚ ਮਿਊਚੁਅਲ ਡਿਸਲਾਈਕ, ਵੀ ਨਾ ਕੋਈ ਕੁਝ ਪਸੰਦ ਕਰਦਾ, ਐਂਡ ਮਿਸਟਰਸਟ, ਨਾ ਕਿਸੇ 'ਤੇ ਵਿਸ਼ਵਾਸ ਹੈ, ਨਾ ਕੋਈ ਪਸੰਦ ਕਰਦਾ ਨਾ ਉਹ 'ਤੇ ਵਿਸ਼ਵਾਸ ਹੈ। ਤੋ ਉਦੋਂ ਜਿਹੜਾ ਅਗਲਾ ਸਟੈਪ ਦੀ ਮਤਲਬ ਇਹ ਯਾਰ ਉਹ ਨਹੀਂ ਹੈਗਾ, ਆਪਣਾ ਆਹ ਬਾਲ ਨਹੀਂ ਹੈਗੇ ਆ, ਇਹ ਅਗਲਾ ਟੂ ਦਾ ਆਸਟਰੀਅਨ ਹੰਗਰੀ ਥਰੋਨ ਆਰਚ ਡਿਊਕ ਪ੍ਰਿੰਸ ਫਰਡੀਨੈਂਡ ਐਂਡ ਹਿਸ ਵਾਈਫ ਸੋਫੀ। ਇਹ ਮਤਲਬ ਕੀ ਹੈ, ਜਦੋਂ ਕਹਿੰਦੇ ਇੰਨਾ ਟੈਂਸ ਮਾਹੌਲ ਬਣਿਆ ਹੋਇਆ, ਕੋਈ ਰਿਸਪੈਕਟ ਨਹੀਂ, ਕੋਈ ਮਤਲਬ ਭਰੋਸਾ ਨਹੀਂ, ਉਹਦੇ ਵਿੱਚ ਕਹਿੰਦੇ ਕੌਣ ਕੁੱਦ ਗਿਆ, ਸਟੈਪ ਦੇ ਵਿੱਚ ਕੌਣ ਕੁੱਦ ਗਿਆ, ਅਤੇ ਕੋਈ ਗੱਲ ਨਹੀਂ ਮੈਂ ਨਿਬੇੜਦਾ। ਤੂੰ ਕੀ ਨਿਬੇੜਦਾ, ਜਨਤਾ ਅੱਕੀ ਬੈਠੀ ਆ ਵੀ ਨਿਬੇੜੇ ਖਾਏਗਾ, ਉਹੀ ਗੱਲ ਹੋ ਗਈ। 28 June 1914 ਨੂੰ ਜਿਹੜਾ ਇਹ ਕਪਲ ਸੀ, ਕਪਲ ਇਹ ਕਪਲ ਦੇਖਿਓ ਹੁੰਦੇ ਕਿਹੜੇ ਹਿਸਾਬ ਨਾਲ ਬਲਿਟ ਜਾਂਦੇ, ਪੇਡ ਅ ਸਟੇਟ ਵਿਜ਼ਿਟ ਟੂ ਸਾਰਾਜੇਵੋ। ਸਾਰਾਜੇਵੋ ਕੈਪੀਟਲ ਸੀ ਬੋਸਨੀਆ ਦੀ, ਬੋਸਨੀਆ 'ਤੇ ਮੈਂ ਤੁਹਾਨੂੰ ਦੱਸਣਾ 8 ਜਗ੍ਹਾ ਕਬਜ਼ਾ ਕੀਤਾ, ਬਹੁਤ ਅੱਤਿਆਚਾਰ ਹੋਇਆ, ਲੋਕ ਦੁਖੀ, ਸਾਡੇ ਨੂੰ ਸਾਨੂੰ ਬੱਚਾ ਇੰਨਾ ਕਾਹਤੋਂ ਮਾਰਿਆ ਕੁੱਟਿਆ, ਸਾਰਾ ਦੇਸ਼ ਤਬਾਹ ਕਰਤਾ। ਤੁਸੀਂ ਉੱਥੇ ਵਿਜ਼ਿਟ ਕਰਨ ਗਏ ਹੋਏ ਸੀ, ਬਟ ਇੱਥੇ ਇਹ ਸ਼ਾਹੀ ਫੈਮਿਲੀ, ਜਿਹੜੀ ਸ਼ਾਹੀ ਜੋੜੀ ਹੈ, ਰੋਇਲ ਪੇਅਰ ਹੈ, ਇਹਨੂੰ ਮਾਰਤਾ। 19 ਸਾਲਾਂ ਦੇ ਮੁੰਡੇ ਨੇ, ਕੌਣ ਸੀ ਉਹ, ਬਲੈਕ ਹੈਂਡ ਦਾ ਮੈਂਬਰ ਕਿਹਾ ਜਾਂਦਾ ਹੈ, ਪ੍ਰਿੰਸਿਪ। ਸੋ ਬਸ ਫਿਰ ਇਹਦੇ ਨਾਲ ਚੰਗਾਰੀ ਛਿੜ ਗਈ, ਕਿਹੜੀ, ਆਹ ਦੇਖੋ ਦੀ ਦਿਸ ਅਸੈਸੀਨੇਸ਼ਨ, ਜਿਹੜਾ ਇਹ ਕਤਲ ਹੋ ਗਿਆ, ਇਹਨੇ ਫਿਰ ਆਸਟਰੀਆ ਨੂੰ ਕੀ ਹੈ, ਮਜਬੂਰ ਕਰਤਾ, ਐਕਸਕਿਊਜ਼ ਮਿਲ ਗਈ ਵੀ ਹੁਣ ਤਾਂ ਸਰਬੀਆ ਨੂੰ ਸਬਕ ਸਿਖਾ ਕੇ ਹੀ ਦਮ ਲਵਾਂਗੇ, ਵੀ ਚਾਂਬੜੇ ਪਏ ਹੈ। ਉੱਧਰੋਂ ਜਿਹੜਾ ਆਪਣਾ ਜਰਮਨੀ ਦਾ ਰਾਜਾ ਕੌਣ ਸੀ, ਇਹ ਹਰਖਿਆ ਫਿਰਦਾ ਵੀ ਸਾਡਾ ਮੈਂਬਰ ਦਾ, ਜਿਹੜਾ ਸਾਡਾ ਗਰੁੱਪ ਦਾ, ਸਾਡੇ ਗੱਠਜੋੜ ਦਾ ਬੰਦਾ, ਉਹਨਾਂ ਦਾ ਰਾਜਾ ਹੀ ਮਾਰਤਾ। ਉਹ ਸੀਗਾ ਵਿਲਹੈਲਮ ਟੂ, ਰਾਜਾ ਸੀ ਇਹਨਾਂ ਦਾ। ਇਹਨੇ ਆਸਟਰੀਆ ਨੂੰ ਅਰਜ ਕੀਤਾ, ਕਹਿੰਦਾ ਤਕੜੇ ਹੋ ਜਾਓ ਤਕੜੇ, ਐਨਾ ਵੀ ਮਾਰ ਕੇ ਵੀ ਬੰਦਾ ਮਰਵਾ ਕੇ ਘਰੇ ਬਹਿ ਜਾਓ ਹੁਣ, ਕਹਿੰਦਾ ਪਤੰਦਰਾਂ ਨਾਲ ਪੰਗਾ ਲਓ। ਆਸਟਰੀਆ ਟੂ ਬੀ ਅਗਰੈਸਿਵ ਐਂਡ ਹੀ ਆਫਰਡ ਜਰਮਨੀਜ਼ ਅਨਕੰਡੀਸ਼ਨਲ ਸਪੋਰਟ, ਕਹਿੰਦਾ ਫੁੱਲ ਸਪੋਰਟ ਦਿਉਂਗਾ, ਬੇਸ਼ੱਕ ਦੀ ਨਾਲ ਆਪਦੀ ਫੌਜ ਭੇਜਣੀ ਪੈ ਜੇ, ਐਕਸ਼ਨ ਲਓ ਤੁਸੀਂ। ਬਸ ਇਹਨਾਂ 'ਚ ਫੁੱਲ ਗਏ ਆਸਟਰੀਆ ਵਾਲੇ। ਫਿਰ ਇਹਨਾਂ ਨੇ ਕੀ ਕੀਤਾ, 23 ਜੁਲਾਈ ਨੂੰ ਆਸਟਰੀਆ ਨੇ ਸਰਬੀਆ ਨੂੰ ਅਲਟੀਮੇਟਮ ਦਿੱਤਾ ਕਿ ਵੀ ਅੰਡਰ ਦਿਸ ਸਰਬੀਆ ਨੂੰ ਅਲਾਓ ਕਰਨਾ ਪਊਗਾ ਕਿ ਸਾਡੇ ਆਫੀਸ਼ਲਸ ਆ ਰਹੇ ਹੈ, ਤੁਹਾਡੇ ਮੁਲਕ 'ਚ ਰਹਿਣਗੇ ਅਤੇ ਇਨਵੈਸਟੀਗੇਸ਼ਨ ਕਰਨਗੇ। ਬਟ ਸਰਬੀਆ ਕਹਿੰਦੀ ਵੀ ਤੁਹਾਡੇ ਇਕੱਲੇ ਨੂੰ ਵੜਨ ਦਿੰਦੇ, ਤੁਸੀਂ ਇੰਟਰਨੈਸ਼ਨਲ ਲੈਵਲ 'ਤੇ 10-15 ਮੁਲਕ ਆਪਾਂ ਇਕੱਠੇ ਰਲ ਕੇ ਬਹਿੰਦੇ ਹਾਂ, ਸਾਡੇ ਕੋਲ ਨੁਕਸ ਹੋਇਆ ਤਾਂ ਕੱਢ ਲਿਓ, ਇਕੱਲੇ ਨੇ ਸਾਨੂੰ ਕਿਉਂ ਵੜਨ ਦੇ ਦੇਈਏ, ਤਾਂ ਪਹਿਲੀ ਜੱਬ ਖੜੇ। ਮਿਸਟਰਸਟ ਤਾਂ ਪਹਿਲੀ ਹੈ ਨਾ, ਨਾਲੇ ਡਿਸਲਾਈਕ ਵੀ ਪਹਿਲੇ ਹੀ ਹੈ, ਉੱਤੋਂ ਕਿਵੇਂ ਕਰਨ ਦੇ ਦੇਣਗੇ। ਪਰ ਬਟ ਇਹ ਕੀ ਕਰਤਾ, ਰਿਫਿਊਜ਼ਡ। ਬਸ ਫਿਰ ਇਹ ਆਪਣੀ ਅੱਜ ਦੀ ਫਿਰ ਲਾਸਟ ਬੱਚੇ ਉਹ ਲਾਈਨ ਆ ਗਈ ਵੀ ਜਦੋਂ ਰਿਫਿਊਜ਼ ਕਰਤਾ। ਬਸ 28 July 1914 ਨੂੰ ਆਸਟਰੀਆ ਨੇ ਸਰਬੀਆ 'ਤੇ ਅਟੈਕ ਲਾਂਚ ਕਰਤਾ, ਅਤੇ ਵਰਲਡ ਵਾਰ 1 ਦੀ ਸ਼ੁਰੂਆਤ ਹੋ ਗਈ। ਇਹਦੇ ਨਾਲ ਹੀ ਆਪਣੀ ਕਲਾਸ ਸਮਾਪਤ ਹੋ ਗਈ। ਹੁਣ ਆਪਾਂ ਇਹਦਾ ਸੈਕਿੰਡ ਪਾਰਟ ਕਰਾਂਗੇ ਨੈਕਸਟ ਸੈਸ਼ਨ ਦੇ ਵਿੱਚ। ਵਧੀਆ ਤਰੀਕੇ ਨਾਲ ਰਿਵਾਈਜ਼ ਕਰੋ, ਸਾਰੇ ਫੈਕਟ ਦਿਮਾਗ 'ਚ ਰੀਕਾਲ ਕਰੋ ਵੀ 1882-1901 'ਚ ਕੀ ਬਣਿਆ, 1907 'ਚ ਕੀ ਬਣਿਆ, ਸਾਰੇ ਸਾਲ ਰੀਕਾਲ ਕਰੋ। ਜਿਹੜੀਆਂ ਗੱਲਾਂ ਯਾਦ ਕਰਨ ਵਾਲੀਆਂ ਦੇਖੋ ਵਿੱਚੋਂ, ਮੇਨ ਕਾਰਨ MAIN ਦੀ ਫੁੱਲ ਫੋਰਮ ਕੀ ਹੈ, ਜਿਹੜਾ ਉਹ ਪ੍ਰਿੰਸਿਪ ਆ ਕਿਹੜੇ ਮੁਲਕ ਦਾ, ਬਲੈਕ ਹੈਂਡ ਸੀਕਰਟ ਗਰੁੱਪ ਕਿਹੜੇ ਮੁਲਕ ਦਾ, ਟ੍ਰਿਪਲ ਅਲਾਇੰਸ 'ਚ ਕਿਹੜੇ ਮੁਲਕ ਆਉਂਦੇ ਹੈ, ਟ੍ਰਿਪਲ ਇੰਟੈਂਟ 'ਚ ਕਿਹੜੇ ਮੁਲਕ ਆਉਂਦੇ ਹੈ, ਇਹ ਸਾਰੇ ਕੁਛ ਅੱਜ ਦੀ ਕਲਾਸ ਦਾ ਕ੍ਰਕਸ ਹੈ, ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ। ਠੀਕ ਹੈ ਬੱਚੋ, ਚਲੋ ਠੀਕ ਹੈ, ਫਿਰ ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ ਨੈਕਸਟ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ ਫਿਰ ਸਾਰਿਆਂ ਨੂੰ, ਗੁੱਡ ਨਾਈਟ, ਸਵੀਟ ਡ੍ਰੀਮਸ, ਟੇਕ ਕੇਅਰ।